ਤ੍ਰਿੰਜਣ ਮੇਰਾ ਪਿੰਡ ਗਿਆਨੀ ਗੁਰਦੇਵ ਸਿੰਘ ਜਿਸ ਪਤਨ ਅਜ ਪਾਣੀ ਵਗਦਾ ਫੇਰ ਨਾ ਵਗਣਾ ਭਲਕੇ ਬੇੜੀ ਦਾ ਪੂਰ ਤ੍ਰਿੰਜਣ ਦੀਆਂ ਕੁੜੀਆਂ ਮੁੜਨਾ ਬੈਣਾ ਰਲਕੇ ਤ੍ਰਿੰਜਣ ਦਾ ਸਰਲ ਜਿਹ ਅਰਥ ਹੈ ਤੀਵੀਆਂ ਦਾ ਆਂਗਣ ਵੇੜਾ ਜੇ ਵੇੜੇ ਵਿੱਚ ਤੀਵੀਆਂ ਦਾ ਇਕੱਠ ਜਿੱਥੇ ਬੈਠ ਕੇ ਇਸਤਰੀਆਂ ਖਾਸ ਕਰਕੇ ਜਵਾਨ ਕੁੜੀਆਂ ਚਰਖੇ ਚਲਾਉਣ ਸੂਤ ਕੱਤਣ ਤੇ ਅਟੇਰਨ ਦਾ ਕੰਮ ਕਰਦੀਆਂ ਹਨ ਪੰਜਾਬ ਦੇ ਰਹਾਸਵਾਦੀ ਸੂਫੀ ਕਵੀ ਆਪਣੀ ਅਧਿਆਤਮਕ ਸਾਧਨਾ ਨੂੰ ਨਿੱਕਾ ਤੇ ਸੋਨਾ ਸੂਤ ਕੱਤਣ ਦੀ ਉਪਮਾ ਦਿੰਦੇ ਹਨ ਨਾਲੋਂ ਨਾਲ ਗੁਜਿਆ ਰਮਜ਼ਾ ਵੀ ਸੁਟ ਰਹੇ ਹਨ ਕਿ ਤੇਰੇ ਜੀਵਨ ਦੇ ਦਿਨ ਚਾਰ ਮੁੜ ਕੇ ਨਹੀਂ ਆਉਣੇ ਛੇਤੀ ਛੇਤੀ ਆਪਣੀਆਂ ਪੂਣੀਆਂ ਕੱਤ ਲੈ ਵਿੱਤਿਆ ਵਕਤ ਮੁੜ ਨਹੀਂ ਆਉਂਦਾ ਹੁੰਦਾ ਆਪਣੇ ਸ਼ੁਭ ਕੰਮਾਂ ਦੀ ਤਾਣੀ ਛੇਤੀ ਬਣਾ ਲਓ ਆਪਣੇ ਆਪ ਨੂੰ ਕੱਜਣ ਦਾ ਇਹੋ ਵੇਲਾ ਹੈ ਰਾਤੀ ਕੱਤੇ ਰਾਤੀ ਅਟੇਰੇ ਕੋਸ਼ੇ ਲਾਇਓ ਤਾਣਾ ਇੱਕ ਜਤੰਦਾ ਅਵੱਲਾ ਪੈ ਗਿਆ ਸਾਹਿਬ ਮੋਲਣਾ ਪਾਣਾ ਜਾਂ ਕੁਝ ਕੱਤ ਕੁੜੇ ਕੁਝ ਵੱਟ ਕੁੜੇ ਛਲੀ ਲਾ ਪਟੋਰੇ ਅਟ ਕੁੜੇ ਜੇ ਪੂਣੀ ਪੂਣੀ ਕੱਤੇਗੀ ਤਾਂ ਨੰਗੀ ਮੋਲਣਾ ਵੱਤੇਗੀ ਇਹ ਵਾਕ ਗੁਰੂ ਅਰਜਨ ਦੇਵ ਜੀ ਦੇ ਸਮਕਾਲੀ ਸ਼ਾਹ ਹੁਸੈਨ ਦੇ ਹਨ ਪੁਰਾਣੇ ਵੀ ਹਨ ਅਧਿਆਤਮਿਕ ਸਿੱਖਿਆ ਨਾਲ ਭਰਪੂਰ ਵੀ ਹਨ ਵਾਰਿਸ ਸ਼ਾਹ ਨੇ ਯਥਾਰਥੀ ਰੰਗ ਵਿੱਚ ਤ੍ਰਿੰਜਣਾ ਦੀ ਹੋਣ ਅਣਹੋਣ ਦੇ ਨਜ਼ਾਰੇ ਵੇਰਵੇ ਦਿੱਤੇ ਹਨ ਪਹਿਲੀ ਨਜ਼ਰੇ ਵਾਰਸ ਦੇ ਪਿੰਡ ਵਿੱਚ ਆਪਣੇ ਮੁੱਖ ਪਾਤਰ ਰਾਂਜੀ ਦੇ ਮੋਹੋਂ ਪਿੰਡਾਂ ਵਿੱਚ ਤ੍ਰਿੰਜਣ ਦੀ ਅਨਹੋਂਦ ਨੂੰ ਉਜੜੇ ਪਿੰਡ ਨਾਲ ਤੁਲਨਾ ਦੇ ਕੇ ਗੁੱਸਾ ਝਾੜਿਆ ਹੈ ਆ ਬੜੇ ਹਾਂ ਉਜੜੇ ਪਿੰਡ ਅੰਦਰ ਕੋਈ ਕੁੜੀ ਨਾ ਤ੍ਰਿੰਜਣ ਚੜਾਉਂਦੀ ਹੈ ਇਸ ਤਰ੍ਹਾਂ ਦੇ ਸੁੰਨੇ ਵੇੜਿਆਂ ਵਾਲੇ ਪਿੰਡ ਦੀ ਉਦਾਸੀ ਦਾ ਵਰਣਨ ਕੀਤਾ ਜਿਵੇਂ ਹੀਰ ਦੀਆਂ ਸਖੀਆਂ ਸਹੇਲੀਆਂ ਤੇ ਖੁਦ ਹੀਰ ਦੀ ਅਣਖ ਨੂੰ ਚੁੰਡੀ ਪਰ ਦਿੰਦਾ ਹੈ ਜ਼ਰਾ ਦੇਖੋ ਅਲਬੈਲੇ ਫਕੀਰ ਦੀ ਰੂਹ ਨੂੰ ਖਿਡੌਣ ਲਈ ਤ੍ਰਿੰਜਣ ਦਾ ਦ੍ਰਿਸ਼ ਕਿਵੇਂ ਦਰਸਾਇਆ ਗਿਆ ਹੈ ਚਲ ਜੋਗੀਆ ਸੀ ਵਿਖਾਉਂਦੇ ਹਾਂ ਜਿੱਥੇ ਤ੍ਰਿੰਜਣ ਸ਼ੋਰੀਆਂ ਗਾਉਂਦੀਆਂ ਨੇ ਲੈ ਕੇ ਜੋਗੀ ਨੂੰ ਆਣ ਵਿਖਾਲਿਓਂ ਨੀ ਕਿਤੇ ਵੋਟੀਆਂ ਚਰ ਕੇ ਚਲਾਉਂਦੀਆਂ ਨੇ ਇੱਕ ਨੱਚਦੀਆਂ ਮਸਤ ਮਲੰਗ ਹੋ ਕੇ ਇੱਕ ਚੂੜੀਆਂ ਦੀ ਸਾਈ ਲਾਉਂਦੀਆਂ ਨੇ ਇੱਕ ਧਮਕੜੀਆਂ ਨਾਲ ਖਸਕੌਣ ਚਰਮਕ ਇੱਕ ਮਾਲ ਤੇ ਮਾਲ ਚੜਾਉਂਦੀਆਂ ਨੇ ਤਾਂ ਤੇ ਨਿਕਲੀਆਂ ਤੱਕਲਿਓਂ ਤੋੜ ਕੇ ਤੇ ਇੱਕ ਦੂਜੀ ਨੂੰ ਬਹੁਤ ਹਸਾਉਂਦੀਆਂ ਨੇ ਇਹੋ ਨਜ਼ਾਰੇ ਦੇਖ ਕੇ ਕਵੀ ਤੇ ਰਾਂਝੇ ਦਾ ਮਨ ਮੰਨ ਜਾਂਦਾ ਹੈ ਤੁਸੀਂ ਸੋਹੋ ਤ੍ਰਿੰਜਣ ਵਿੱਚ ਪਰੀਆਂ ਜਿਵੇਂ ਤਰਕਸ਼ਾਂ ਦੇ ਵਿੱਚ ਕਾਨੀਆਂ ਨੇ ਵਰੇ ਲੰਘ ਕੇ ਮੈਂ ਵੀ ਆਪਣੇ ਪਿੰਡ ਜਾ ਕੇ ਆਪਣੇ ਘਰ ਦੀ ਸੁਭਾਤ ਵਿੱਚ ਤ੍ਰਿੰਜਣ ਲਗਾਉਣ ਦਾ ਆਹਰ ਕੀਤਾ ਜਿਸ ਤ੍ਰਿੰਜਣ ਦੀ ਮਹੱਤਤਾ ਵੱਡੇ ਵੱਡੇ ਫਕੀਰਾਂ ਤੇ ਕਵੀਆਂ ਨੇ ਕਸਿੱਦੇ ਗਾਏ ਹਨ ਦੇਖਿਆ ਜਾਵੇ ਇਹ ਕਿਹੋ ਜਿਹਾ ਰੰਗीन ਤੇ ਰੌਣਕ ਭਰਿਆ ਹੁੰਦਾ ਹੈ ਦ੍ਰਿਸ਼ ਕੁੜੀਆਂ ਦੀ ਪੰਚਾਇਤ ਮੇਲਾ ਮੇਲੀਆਂ ਨਾਲ ਤ੍ਰਿੰਜਣ ਸਹੇਲੀਆਂ ਨਾਲ ਮੈਂ ਆਪਣੀ ਇਹ ਭਾਵਨਾ ਪਿੰਡ ਜਾ ਕੇ ਪ੍ਰਗਟ ਕੀਤੀ ਸੀ ਕਿ ਇੱਕ ਆਵਾਜ਼ ਸੁਣੀ ਨਹੀਂ ਪੁੱਤ ਤ੍ਰਿੰਜਣ ਕਿਸੇ ਦੇ ਘਰੇ ਲੱਗਣਾ ਚੰਗਾ ਨਹੀਂ ਹੁੰਦਾ ਕਹਿੰਦੇ ਨੇ ਜਿਸ ਘਰੇ ਤ੍ਰਿੰਜਣ ਲੱਗਦਾ ਹੈ ਉਜਾੜ ਪਾਲਦਾ ਹੈ ਪਿੱਛੂ ਉਜਾੜ ਜੋ ਵਰਤ ਜਾਂਦੀ ਹੈ ਮੇਰੀ ਪਰਮਾ ਦੀ ਮਾਰੀ ਮਾਂ ਕੋਲ ਪੁਰਾਤਨ ਪਰੰਪਰਾ ਵਾਲੀ ਸਿਆਣਪ ਕੋਟੇ ਬਿਨਾਂ ਰਹਿਣਾ ਗਿਆ ਉੱਤਰੀ ਮੇਰੀ ਚਾਵਾਂ ਭਰੀ ਭੈਣ ਨੇ ਆਪਣੀਆਂ ਸਹੇਲੀਆਂ ਤ੍ਰਿੰਜਣ ਦੀਆਂ ਕੁੜੀਆਂ ਨੂੰ ਪਹਿਲਾਂ ਹੀ ਸੁਨੇਹਾ ਪਹੁੰਚਾ ਦਿੱਤਾ ਹੋਇਆ ਸੀ ਦੇਖਦੇ ਦੇਖਦੇ ਘਰ ਦੀਦਲਾਣ ਵਿੱਚ ਕਰੋਗੀ ਮੇਲਾ ਲੱਗ ਗਿਆ ਤਾਂ ਕਿ ਉੱਤੋਂ ਚੁੱਕੇ ਚਰਕੇ ਤੇ ਹੱਥਾਂ ਵਿੱਚ ਬੋਟੀਆਂ ਬੁਈਏ ਜਿਹੜੇ ਕਾਨੀਆਂ ਕਾਗਜ਼ਾਂ ਤੇ ਕੱਤੇ ਤੋਂ ਕੁੱਟਕੇ ਬਣਾਏ ਜਾਂਦੇ ਹਨ ਕਈ ਰਕਾਨਾਂ ਫੁੱਲਾਂ ਵਾਲੀਆਂ ਕੱਤਣੀਆਂ ਲੈ ਕੇ ਸਾਡੇ ਘਰ ਆ ਪਹੁੰਚੀਆਂ ਜਿਨ੍ਹਾਂ ਨੂੰ ਦੇਖ ਕੇ ਇੱਕ ਲੋਕਵਾਗ ਦੀ ਤੁਕ ਯਾਦ ਆਈ ਹੱਤ ਪੂਣੀਆਂ ਟਾਕ ਤੇ ਚਰਖਾ ਚੱਲिए ਕੱਤਣੇ ਨੂੰ ਇੱਕ ਘੇਰੇ ਵਿਚਾਲੇ ਛੱਜ ਕੇ ਛੋਪਾ ਕੇ ਗੋੜੇ ਜਾਂ ਪੂਣੀਆਂ ਰੱਖੇ ਗਏ ਕਿਸੇ ਦੀਆਂ ਚਿੱਟੀਆਂ ਪੂਣੀਆਂ ਕਿਸੇ ਦੀਆਂ ਫੁੱਟਾਂ ਦੀ ਕਪਾਹ ਤੇ ਵਣੇਵੀਆਂ ਦੇ ਪੰਨ ਵਾਲੀ ਸੁਗੰਧਤੀ ਰੂਹ ਦੀਆਂ ਪੂਣੀਆਂ ਕਿਸੇ ਦਾ ਲੋਗੜ ਕਿਸੇ ਦੀ ਖਾਕੀ ਕਪਾਹ ਦੇ ਗੋੜੇ ਗੱਲ ਕਿ ਸਭ ਕਿਸਮ ਦੀਆਂ ਪੂਣੀਆਂ ਦੇ ਗੁੱਡੇ ਉੱਤੇ ਝੋਟੇ ਬਣਾ ਕੇ ਦੂਜੇ ਗੁੱਡੇ ਉੱਤੇ ਝੋਟੇ ਬਣਾ ਕੇ ਚਣ ਲਏ ਇਸ ਪਿਛੋਕਾਰਜ ਆਰੰਭ ਕਰਨ ਦਾ ਐਲਾਨ ਹੋਇਆ ਚਲੋ ਨੀ ਚੋਕ ਤਾਂ ਪੈ ਗਿਆ ਬੈਠੋ ਹੁਣ ਆਪੋ ਆਪਣੀ ਪੀੜੀ ਉੱਤੇ ਨਾਲੇ ਫੈਸਲਾ ਵੀ ਕਰ ਲੋ ਦੂਜਿਆਂ ਸਾਹਮਣੇ ਗੁੱਡੇ ਕੌਣ ਛੁੱਟੇਗੀ ਇਸ ਪ੍ਰਸ਼ਨ ਦਾ ਉੱਤਰ ਪਲੋ ਪਲੀ ਲੱਪ ਕੇ ਸਮੂਹੀ ਕਹਲਾਨ ਹੋ ਗਿਆ ਪ੍ਰੀਤੋ ਦਾ ਹੱਥ ਕਾਲਾ ਹੈ ਨਾਲੇ ਇਹ ਅੱਜ ਕੱਲ੍ਹ ਪਣਦੀ ਤਣ ਦੀ ਛੋਲੀ ਮੁਟਿਆਰ ਹੈ ਇਹ ਆ ਕੇ ਇੱਕ ਇੱਕ ਮਰੇਲਣ ਕੁੜੀ ਦੇ ਸਾਹਮਣੇ ਛੱਜ ਰੱਖ ਦਿੱਤਾ ਮਰੇਲਣ ਆਪਣੇ ਹਿੱਸਿਆਂ ਦਾ ਦੂਜੇ ਨਾਲੋਂ ਪਹਿਲਾਂ ਕੱਟ ਕੇ ਸਾਰੀਆਂ ਕੁੜੀਆਂ ਸਾਹਮਣੇ ਉਹਨਾਂ ਦੀ ਪੂਣੀਆਂ ਦੇ ਗੁੱਛੇ ਛੁੱਟੀ ਜਾਂਦੀ ਕਿਸੇ ਦਾ ਚਰਖਾ ਰੰਗੀਨ Munia ਵਾਲਾ ਕਿਸੇ ਦਾ ਅੱਧ ਪੁਰਾਣਾ ਕਿਸੇ ਤੇ ਫੱਟਾਂ ਉੱਤੇ ਸ਼ੀਸ਼ੀਆਂ ਦੀ ਜੜਤ ਚਲੋ ਜੀ ਚੰਨਣ ਦੇ ਨਹੀਂ ਟਾਲੀ ਨਿਮ ਦੇ ਇਹਨਾਂ ਚਰਖਿਆਂ ਦੀ ਲੱਕੜੀ ਹੁੰਦੀ ਹੀ ਹੈ ਜਦੋਂ ਸਾਰੇ ਚਰਖੇ ਇੱਕ ਸੁਰ ਵਿੱਚ ਜੂੰਜਦੇ ਤਾਂ ਬਾਯੂ ਮੰਡਲ ਵਿੱਚ ਜਸ਼ੀਲੀ ਪਰ ਜੋਗੀ ਦੀ ਬੀਨ ਤੂੰ ਨੀ ਵਾਂਗਰ ਸਿੱਲੀ ਕੁੱਕਰ ਨੇ ਇੱਕ ਤਸਵੀਰ ਰੂਪਮਾਨ ਕਰ ਦਿੱਤੀ ਮੇਰੀ ਕੱਤਣੀ ਫਰਾਟੇ ਮਾਰੇ ਪੂਣੀਆਂ ਦੇ ਸੱਪ ਬਣ ਗਏ ਚਰਖਿਆਂ ਦੀ ਕੁੱਕਰ ਦੀ ਗੂੰਜ ਇੱਕ ਹਰਸ ਛਿੜ ਗਈ ਪਲੀ ਪਲੀ ਕਰਕੇ ਇਕੱਠੀ ਕੀਤੀ ਸਰੋਂ ਦੇ ਤੇਲ ਦੇ 蒂ਮੇ ਮੱਚਦੇ ਦੀਵੇ ਦੀ ਲੋਹ ਸਾਹਮਣੇ ਦੀਵਟ ਕੋਲ ਮੈਂ ਵੀ ਬਾਬੂ ਬਣ ਕੇ ਬੈਠ ਗਿਆ ਅੱਛਾ ਵੀ ਸੁਣਾਓ ਅਜੇ ਤਿੰਜਣ ਦੇ ਗੀਤ ਜਿੰਨੇ ਤੁਹਾਨੂੰ ਆਉਂਦੇ ਨੇ ਨਾ ਪਾਈ ਤੂੰ ਤਾਂ ਲਿਖ ਲਹਾਂਗਾ ਕੁੜੀਆਂ ਵਿੱਚੋਂ ਇੱਕ ਜਣੀ ਨੇ यूं ਕਿਹਾ ਜੀਵੇਂ ਗੀਤ ਲਿਖ ਕੇ ਮੈਂ ਕੋਈ ਬੁੱਧਖੂਨ ਕਰ ਦੇਣਾ ਹੁੰਦਾ ਹੈ ਲਿਖਣਾ ਕੋਈ ਮਾੜੀ ਗੱਲ ਨਹੀਂ ਕਿਤਾਬ ਵਿੱਚ ਨੌ ਆ ਜਾਂਦਾ ਹੈ ਜੋ ਸਾਰੇ ਥਾਮਾਂ ਤੇ ਪੜਿਆ ਜਾਂਦਾ ਹੈ ਮਸਾਂ ਤਰਲੇ ਕਰ ਕਰਕੇ ਕੁੜੀਆਂ ਦਾ ਮਨ ਠੀਕ ਕੀਤਾ ਇਤਨੇ ਨੂੰ ਠਾ ਕਰਦੀ ਡਾਂਗ ਵਰਗੀ ਆਵਾਜ਼ ਸਿਰ ਉੱਤੇ ਪਈ ਜੋ ਕਿ ਉੱਤਰ ਪਹਾੜੋਂ ਆਇਆ ਚਰਕੀ ਦੀ ਗੂੰਜ ਸੁਣ ਕੇ ਦੂਜੀ ਕੁੜੀ ਨੇ ਜਦੋਂ ਸ਼ਰਮੀਲਾ ਜਿਹਾ ਮੂੰਹ ਪਰੇ ਕਰਕੇ ਸੰਕ ਦਾ ਥਰ ਤੋੜ ਕੇ ਇੱਕ ਗੀਤ ਗਾਇਆ ਇਹੋ ਮਲੂਮ ਹੋਇਆ ਜਿਵੇਂ ਗੀਤ ਦੀ ਚੁੰਝ ਅਣਖੀਲੇ ਤੀਰ ਵਾਂਗ ਸਿੱਧੀ ਕਾਲਜੇ ਵਿੱਚ ਆ ਗਈ ਹੋਵੇ ਪੂਰ ਬੇੜੀ ਦਾ ਤਿਰੰਜਣ ਦੀਆਂ ਕੁੜੀਆਂ ਸਬੱਬ ਨਾਲ ਹੋਣ ਕੱਟੀਆਂ ਇੱਕ ਕੁੜੀ ਨੇ ਅਮਰ ਹਕੀਕਤਾਂ ਭਰਿਆ ਇਹ ਟੱਪਾ ਗਾਇਆ ਸਾਰਿਆਂ ਦੇ ਭੂਤ ਭਵਿੱਖ ਨੂੰ ਸਾਹਮਣੇ ਉਹਦੀ ਲੰਘਾ ਕੇ ਸਬਦਾਂ ਦੇ ਮਨ ਯਰਕਾ ਦਿੱਤੇ ਤੀਜੀ ਨੇ ਹਰ ਚਰਖੇ ਦੇ ਢੇਡੇ ਯਾਦ ਕਰਾਂ ਵੀਰਨ ਨੂੰ ਗਾਇਆ ਮੈਨੂੰ ਇਹ ਗੀਤ ਸ਼ੱਕੀ ਲੱਗਿਆ ਪਰ ਪਿੰਡ ਦੇ ਪਰੇ ਵਿੱਚ ਕੁੜੀਆਂ ਅੰਦਰ ਬੈਠੀ ਵੀਰ ਨੇ ਕਹਿਣਾ ਹੀ ਫੱਪਦਾ ਸੀ ਕੀ ਪਤਾ ਐਸਲ ਗੀਤ ਇਹੋ ਹੋਵੇ ਮਿੱਤਰਾਂ ਨੂੰ ਯਾਦ ਕਰਾਂ ਵਾਲਾ ਟੱਪਾ ਯਾਰਾ ਮਿੱਤਰਾ ਨੇ ਹੀ ਵਰਤਨਾ ਆਰੰਭਿਆ ਹੋਵੇਗਾ ਇਹੋ ਜਿਹਾ ਹੀ ਸ਼ੁੱਧੀ ਕਰਨ ਕੀਤਾ ਹੋਇਆ ਇੱਕ ਹੋ ਟੱਪਾ ਮੇਰੇ ਕੰਨਾਂ ਨੇ ਸੁਣਿਆ ਜਦੋਂ ਯਾਦ ਵੀਰਣ ਦੀ ਆਈ ਕਤਣੀ ਤੇ ਲਟਕ ਪਈ ਪਰ ਨਾਲ ਦੇ ਟੱਪੇ ਨੇ ਗੱਲ ਨਿਖਾਰ ਦਿੱਤੀ ਚਰਖਾ ਮੈਂ ਆਪਣਾ ਕਤਾਂ ਤੰਦ ਤੇਰਿਆਂ ਦੁੱਖਾਂ ਦਾ ਪਾਵਾਂ ਤ੍ਰਿੰਜਣ ਮੱਗ ਗਿਆ ਸ਼ਾਵਾ ਕੁੱਕਰ ਚਰਕੇ ਦੀ ਕਹਿਣ ਖਾਉਣ ਵਾਲੀ ਕੱਲ ਨਾ ਰਹੀ ਇਹ ਗੀਤ ਜਿਵੇਂ ਚਰਖਿਆਂ ਦੀ ਕੋਕਰ ਵਿੱਚ ਆਪੂ ਹੀ ਗੂੰਜ ਬਣਿਆ ਫਿਰ ਰਹਾ ਸੀ ਚਿੱਕੇ ਚਰਖਾ ਬਿਛਣੀਏ ਤੇਰਾ ਲੋਕਾਂ ਭਾਣੀ ਮੋਰ ਕੁਕਦਾ ਇਹ ਤੁਕ ਪੇਸ਼ ਕਰਕੇ ਮੈਂ ਕਿਹਾ ਕਿ ਇਹੋ ਜਿਹੇ ਗੀਤ ਜਿੰਨੇ ਵੀ ਆਉਂਦੇ ਹਨ ਪਹਿਲਾਂ ਚਰਖੇ ਦੇ ਗੀਤ ਸੁਣਾਓ ਜਿਵੇਂ ਇੱਕ ਟੱਪਾ ਹੋਰ ਗਾਉਂਦੇ ਹੁੰਦੇ ਹਨ ਕਿਸੇ ਅੱਖੀਆਂ ਦਾ ਤੀਰ ਚਲਾਇਆ ਕੱਤਣੀ ਦੀ ਤੀਲ ਟੁੱਟ ਗਈ ਇਹ ਕਿਤੇ ਕੁੜੀਆਂ ਦਾ ਗੀਤ ਹੈ ਇਹੋ ਜਿਹੇ ਤਾਂ ਮੁੰਡੇ ਬੋਲੀਆਂ ਪਾਉਂਦੇ ਹਨ ਕੁੜੀਆਂ ਦੇ ਗੀਤ ਹੋਰ ਵੀ ਹੁੰਦੇ ਹਨ ਇੱਕ ਕੁੜੀ ਨੇ ਮੇਰੀ ਗਲਤੀ ਨੂੰ ਦੁਰਸਤ ਕਰਦੇ ਹੋਏ ਕਿਹਾ ਚਲੋ ਜਿਵੇਂ ਕੁੜੀਆਂ ਦੇ ਗੀਤ ਹੁੰਦੇ ਹਨ ਉਹੀ ਸੁਣਾਓ ਪਹਿਲਾਂ ਕੱਤਣੀ ਦੇ ਸੁਣਾਓ ਨੀ ਜਿਹਨੂੰ ਜਿਹੜਾ ਯਾਦ ਆਉਂਦਾ ਸੁਣਾਈ ਜਾਵੋ ਇਹ ਕਹਿਣ ਵਾਲੀ ਕੁੜੀ ਨੇ ਹੰਗਾਰਾ ਭਰਦਿਆਂ ਕਿਹਾ ਫੇਰ ਕਹੂੰਗੀ ਆ ਜਿਹੜਾ ਬੋਲੇ ਉਹੀ ਕੁੰਡਾ ਖੋਲੇ ਪਹਿਲਾਂ ਮੇ ਤੋਂ ਹੀ ਜਿਹੜੇ ਚਾਰ ਟੱਪੇ ਚੇਤੇ ਹਨ ਸੁਣ ਲਵੋ ਕੱਤਣੀ ਦੀ ਥੀਲ ਟੁੱਟ ਗਈ ਖੰਭ ਸਿੱਟ ਜਾ ਕਲੈਰੀਆ ਮੋਰਾ ਕੱਤਣੀ ਬਣਾਉਣੀ ਹੈ ਉਲਗ ਮੋਰਾਂ ਦੀ ਪਾਲੀ ਇਸੇ ਜਵਾਬ ਵਿੱਚ ਟੁਕਦਾ ਗੀਤ ਸਾਹਮਣੀ ਚਰਕੇ ਵਾਲੀ ਨੇ ਗਾ ਕੇ ਮੋੜਾ ਦਿੱਤਾ ਅੱਗ ਲੱਗੇ ਕੱਤਣੀ ਨੂੰ ਜਿਉਂਦੇ ਮੋਰ ਦਾ ਪਾਪ ਨਹੀਂ ਲੈਣਾ ਇੱਕ ਹੋ ਟੁਕਮਾ ਆਵਾਜ਼ ਆਇਆ ਕਰ ਮੋਰਾਂ ਦੀ ਸੇਵਾ ਜੇ ਕੱਤਣੀ ਬਣਾਉਣੀ ਹੈ ਆਮ ਤੌਰ ਤੇ ਕੱਤਣੀ ਸਰਕੜੇ ਮੁੰਜ ਜਾਂ ਕਣਕ ਦੀਆਂ ਤਿੱਲੀਆਂ ਦੀ ਬਣਾਈ ਜਾਂਦੀ ਹੈ ਪਰ ਸਭ ਤੋਂ ਵਧੀਆ ਮੋਰ ਦੇ ਖੰਭਾਂ ਦੀ ਹੁੰਦੀ ਹੈ ਕੀ ਮੁਟਿਆਰਾਂ ਦੇ ਘੇਰੇ ਵਿੱਚ ਪਈ ਕੱਤਣੀ ਕੱਤਣੀ ਹੀ ਰਹਿ ਜਾਂਦੀ ਹੈ ਨਹੀਂ ਨਹੀਂ ਕੱਤਣੀ ਤਾਂ ਇੱਕ ਪਟਾਰੀ ਬਣ ਜਾਂਦੀ ਹੈ ਤੇ ਉਸ ਵਿੱਚ ਪੂਣੀਆਂ ਫਰਾਟੇ ਮਾਰਦੇ ਸੱਪ ਮੇਰੀ ਕੱਤਣੀ ਚੋਂ ਪੈਣ ਫੁੰਕਾਰੇ ਪੂਣੀਆਂ ਦੇ ਸੱਪ ਬਣ ਕੇ ਜਦੋਂ ਕੋਈ yllੜ ਆਪਣੇ ਹੱਥਾਂ ਨਾਲ ਕੱਤਣੀ ਵਿੱਚ ਪੂਣੀਆਂ ਪਾਉਂਦੀ ਹੈ ਸੋਹਲ ਹੱਥਾਂ ਦੀ ਛੋਹ ਪਿੱਛੋਂ ਉਹ ਨਿਰਜਿੰਤ ਜਿਹੀ ਨਰਮ ਰੂੰ ਦੀਆਂ ਪੂਣੀਆਂ ਨਹੀਂ ਰਹਿ ਜਾਂਦੀਆਂ ਉੱਥੇ ਤਾਂ ਕੋਈ ਹੋਰ ਹੀ ਤਮਾਸ਼ਾ ਬਣ ਗਿਆ ਹੁੰਦਾ ਹੈ ਹੀਰ ਬੰਗਾਲਣ ਨੇ ਸੱਪ ਧੂਕੇ ਪਟਾਰੀ ਵਿੱਚ ਪਾਏ ਬੰਗਾਲਣ ਤੇ ਹੀਰ ਦਾ ਕੀ ਮੇਲ ਬੰਗਾਲਣ ਤੋਂ ਭਾਵ ਜਾਦੂ ਕਰਨੀ ਤੂੰ ਉਹ ਕਿਉਂ ਨਹੀਂ ਬੋਲੀ ਪਾਉਂਦੀ ਜਿਹੜੀ ਵਿੱਚ ਕੱਤਣੀ ਅੰਦਰ ਪੇ ਲੱਡੂਆਂ ਦੀ ਗੱਲ ਆਉਂਦੀ ਹੈ ਛੱਡ ਨਹੀਂ ਪਰੇ ਫਿਰ ਉਹੀ ਗੱਲਾਂ ਜੋ ਤੁਹਾਨੂੰ ਸੰਗ ਲੱਗਦੀ ਹੈ ਤਾਂ ਬੋਲੀ ਮੈਂ ਪਾ ਦਿੰਦੀ ਹਾਂ ਅੱਖ ਦੀ ਹੋਈ ਛੋਪ ਕੱਤਣ ਦੀ ਮਰੇਲਣ ਕੁੜੀ ਨੇ ਮੂੰਹ ਵਿੱਚੋਂ ਕੋਈ ਤੰਦ ਜੋੜ ਕੇ ਨਿਸ਼ੰਗਤਾ ਨਾਲ ਕਿਹਾ ਮੇਰੀ ਕੱਤਣੀ ਨਸੀਬਾਂ ਵਾਲੀ ਪਰੀ ਰਹਿੰਦੀ ਲੱਡੂਆਂ ਦੀ ਮੇਰਾ ਚਰਖਾ ਬੋਲੀਆਂ ਪਾਵੇ ਕੱਤਣੀ ਕਵਿੱਤ ਜੋੜਦੀ ਲੈ ਹੁਣ ਮਿੱਤੂ ਵੀ ਸੁਣੋ ਕੋਲ ਬੈਠੀ ਗਲੋਟੇ ਏ ਟੇਰ ਰਹੀ ਇੱਕ ਵੱਡੀ ਉਮਰ ਦੀ ਸੁਆਣੀ ਨੇ ਆਪਣੇ ਮੂੰਹ ਟੁਕਦਾ ਇੱਕ ਟੱਪਾ ਸੁਣਾਉਂਦਿਆਂ ਕਿਹਾ ਤੇ ਇਹ ਚਾਜੇ ਨਾ ਵਸਣ ਦੇ ਤੇਰੇ ਕਤਣੀ ਚ ਪਈਆਂ ਰੋੜੀਆਂ ਐ ਅੰਮਾ ਫਿਰ ਇਉਂ ਵੀ ਤਾਂ ਹੈ ਸੱਸੇ ਮੇਰੀਆਂ ਕਰੇ ਤਕੜਾਈਆਂ ਆਪਣੇ ਤੋਂ ਦਿਨ ਭੁੱਲ ਗਈ ਲੈ ਸੁਣ ਲੋ ਨੀ ਕਿਹੜਾ ਜ਼ਮਾਨਾ ਆ ਗਿਆ ਹਿੱਟ ਚੁੱਕਦੀ ਨੂੰ ਹੈ ਨਾ ਪੱਥਰ ਤਿਆਰ ਕਰਨ ਵਾਲੀ ਗੱਲ ਚੰਗਾ ਭਾਈ ਗਾਹਾਂ ਨੂੰ ਮੈਂ ਕੁਝ ਨਹੀਂ ਆਖਦੀ ਤਾਈ ਐ ਕਿਤੇ ਗੁੱਸੇ ਹੋਣ ਵਾਲੀ ਗੱਲ ਐ ਐਵੇਂ ਮੂੰਹ ਵਿੱਚੋਂ ਨਿਕਲ ਗਈ ਸੀ ਜੇ ਤੈਨੂੰ ਬੁਰੀ ਲੱਗਦੀ ਹੈ ਭਾਈ ਮਾਫੀਆਂ ਦੇ ਦੇ ਪਰ ਇਹ ਵਿੱਚ ਗੁੱਸਾ ਕਾਦਾ ਭਾਈ ਮੇਰੀ ਜਵਾਨ ਵਿੱਚੋਂ ਐਵੇਂ ਨਿਕਲ ਗਿਆ ਸੀ ਕਿੱਡੋ ਮੁੱਲੋਂ ਸੁਖ ਨਾਲ ਥੋੜੇ ਦਿਨ ਨੇ ਇਹੀ ਤਾਂ ਕੁੜੀਆਂ ਚਿੜੀਆਂ ਦੇ ਚਾਰ ਦਿਨ ਹਸਣ ਖੇਡਣਦੇ ਹੁੰਦੇ ਨੇ ਬੁੱਢੀ ਮਾਈ ਨੇ ਆਪਣੇ ਮੈਪਿਆਂ ਵਾਲਾ ਫਰਜ਼ ਪੂਰਾ ਕਰਦਿਆਂ ਕਿਹਾ ਅੰਦਰੋਂ ਅੰਦਰ ਮਾਮਲਾ ਵਧਦਾ ਗਿਆ ਤਾਂ ਸੱਸਾਂ ਦੀ ਨਿੰਦਿਆ ਜਿਵੇਂ ਬੁੱਢੀ ਤੋਂ ਉਸੇ ਵੇਲੇ ਬਦਲੇ ਲੈਣਾ ਸ਼ੁਰੂ ਹੋ ਗਿਆ ਵਡੇਰੀਆਂ ਸਵਾਣੀਆਂ ਉੱਤੇ ਤਕੜਾ ਹਮਲਾ ਖੋਲ ਦਿੱਤਾ ਚਰਖੇ 'ਤੇ ਗੀਤ ਗਾਉਣੀ ਜਿਹੜਾ ਤੀਆਂ ਨੂੰ ਰੂੜੀਤੀ ਨੇ ਗਾਇਆ ਸੀ ਇੱਕ ਕੁੜੀ ਨੇ ਦੂਜੀ ਵੱਲ ਇਸ਼ਾਰਾ ਕਰਕੇ ਕਿਹਾ ਪਿੱਛੋਂ ਬੋਲ ਵੀ ਚੱਕੋਂਗੀਆਂ ਕੁੜੀ ਨੇ ਦੂਜਿਆਂ ਨੂੰ ਆਪਣੇ ਗੀਤ ਦੀ ਸੁਰvang ਗਿਸਦਿਆਂ ਹੁਲਾਰਾ ਦਿੱਤਾ ਤੂੰ ਗਾ ਤਾਂ ਸਹੀ ਇੱਕ ਵਾਰ ਮੈਨੂੰ ਵੀਰ ਦੀ ਸੌ ਜੋ ਤਮੱਚੀ ਨਾ ਪਟ ਦਈਏ ਇਸ ਹੱਲਾਸ਼ੇਰੀ ਪਿੱਛੋਂ ਸੁਝਾਓ ਦੇਣ ਵਾਲੀ ਕੁੜੀ ਨੇ ਆਪਣੇ ਭਰਮੇ ਸੂਰਤੇ ਚਰਖੇ ਦੇ ਹਥੇੜੇ ਨੂੰ ਤਾਲ ਵਿੱਚ ਘਮਾਉਂਦਿਆਂ ਪੋਣੀ ਦੇ ਤੰਦ ਦੇ ਨਾਲ-ਨਾਲ ਗੀਤ ਦੀ ਤੰਦ ਛੋਹ ਦਿੱਤੀ ਕਾਰிகਰ ਨੂੰ ਦਿਓ ਵਧਾਈ ਚਰਖਾ ਜੀਨੇ ਬਣਾਇਆ ਰੰਗਲੇ ਮੁੰਨੇ ਰੰਗੇਨ ਗੁੱਡੀਆਂ ਵਿੱਚ ਕੋਲ ਮਝੇਰੂ ਪਾਇਆ ਮੇਖਾਂ ਲਾਈਆਂ ਵਿੱਚ ਸੁਨਹਿਰੀ ਹੀਰਿਆਂ ਜੜ ਤੇ ਜੜਾਇਆ ਬੀੜੀਆਂ ਦੇ ਨਾਲ ਖਹੀ ਧਮਕੜਾ ਤਕੜਾ ਫਿਰੇ ਸਵਾਇਆ ਕੱਤ ਲੈ ਕੁੜੀਏ ਨੀ ਤੇਰੇ ਵਿਆਹ ਦਾ ਲਾਗੀ ਆਇਆ ਅਖੀਰਲੇ ਤਕੁੱਤੇ ਸਾਰੀਆਂ ਕੁੜੀਆਂ ਨੇ ਉਹ ਤੋੜਾ ਝਾੜਿਆ ਕਿ ਘਰ ਦੀ ਛੱਤ ਨੂੰ ਕਾਂਬਾ ਛਿੜ ਗਿਆ ਦੂਜੀ ਕੁੜੀ ਨੇ ਇਸ ਦਾ ਤੋੜਾ ਠੰਡਾ ਹੁੰਦਿਆਂ ਹੀ ਰੌਣੇ ਭੋਣੇ ਚਰਖੇ ਦਾ ਸਤੋਤਿਰ ਆਰੰਭ ਕਰ ਦਿੱਤਾ ਚਰਖਾ ਮੇਰਾ ਰੌਣਾ ਭੋਣਾ ਵਿੱਚ ਸੋਨੇ ਦੀਆਂ ਮੇਖਾਂ ਮਾਂ ਮੇਰੀ ਦੀਆਂ ਯਾਦਾਂ ਆਵਣ ਜਾਂ ਚਰਖੇ ਵੱਲ ਵੇਖਾਂ ਮਾਂ ਮੇਰੀ ਨੇ ਚਰਖਾ ਦਿੱਤਾ ਪੀੜੀ ਕਰਾ ਦੇ ਤੂੰ ਵੀ ਸਾਰੀ ਰਾਤ ਕੱਤਿਆ ਕਰੂੰ ਕੱਤਿਆ ਕਰੂੰ ਤੇਰੀ ਰੂਹ ਭੇਜੂਨੀਏ ਦੇ ਸੌਰੀ ਸੁਨੇਹਾ ਉਹ ਕੱਤਣ ਵਾਲੀ ਨੂੰ ਮੁਕਲਾਵੇ ਤੋਂ ਪਹਿਲਾਂ ਹੀ ਇੱਥੇ ਭੇਜ ਦੇਣ ਦੂਜੀਆਂ ਕੁੜੀਆਂ ਨੇ ਸਾਇਆਂ ਦੀ ਨਵੀਂ ਵਿਆਹੀ ਸ਼ਰੀਫਾ ਨੂੰ ਠੱਠਾ ਕੀ ਕੀਤਾ ਵਿਚਾਰੀ ਸ਼ਰਮ ਨਾਲ ਗੁੱਛਾ-ਮੁੱਛਾ ਹੋ ਗਈ ਇਹ ਤਾਂ ਗੀਤ ਸੀ ਇਸ ਵਿੱਚ ਹੋਰ ਕਿਹੜੀ ਗੱਲ ਹੈ ਚਲੋ ਹੁਣ ਨਹੀਂ ਗਾਉਂਗੀ ਸ਼ਰੀਫਾ ਨੇ ਇਹ ਕਹਿ ਕੇ ਰੋਸੇ ਨਾਲ ਚੁੱਪ ਵਟ ਲਈ ਫੋਟ ਨਹੀਂ ਜਾਏ ਖਾਣੀਓ ਇਹ ਤਾਂ ਸੱਚੀ ਗੁੱਸਾ ਕਰ ਗਈ ਨਾਲ ਦੇ ਚਾਰਖਿਆਂ ਵਾਲੀਆਂ ਕੁੜੀਆਂ ਨੇ ਕੁੱਤਕੁਤਾਰੀਆਂ ਕੱਢ ਕੇ ਮਸਾ-ਮਸਾ ਉਹਦੇ ਮੁਰਝਾਈ ਚਿਹਰੇ ਤੇ ਮੁਸਕਰਾਹਟ ਲਿਆਂਦੀ। ਤੁਸੀਂ ਆਪਣੀਆਂ ਲੜਾਈਆਂ ਫੇਰ ਲੜ ਲੈਣੀ ਆ ਮੈਨੂੰ ਅੱਜ ਚੱਜ ਨਾਲ ਤ੍ਰਿੰਜਣ ਦੇ ਗੀਤ ਸੁਣਾਓ। ਮੈਂ ਕੁੜੀਆਂ ਦੇ ਹਾਸੇ ਠੱਠੇ ਦੇ ਵਗ ਵਹਿਣ ਵਿੱਚ ਅੜੀਕਾ ਡਾਉਂਦਿਆਂ ਕਿਹਾ ਸਾਡੇ ਕਿਹੜਾ ਲਿਖ ਕੇ ਰੱਖੇ ਹੋਏ ਨੇ ਜਿਹੜੇ ਯਾਦ ਆਉਂਦੇ ਸੁਣਾਈ ਜਾਂਦੇ ਹਨ। ਇੱਕ ਹਲਕਾਰਸ ਜਿਹੇ ਕੁੜੀ ਦੇ ਲਫਜ਼ ਮੇਰੇ ਕੰਨਾਂ ਤੱਕ ਪਹੁੰਚਦਿਆਂ ਹੀ ਦੂਜੀ ਕੁੜੀ ਦੇ ਮੂੰਹੋਂ ਨਿਕਲਿਆ ਗੀਤ ਆਪਣੇ ਖੰਭ ਫੜਫੜਾਉਂਦੇ ਉੜਦੇ ਪੰਛੀ ਵਾਂਗ ਸਿਰ ਉੱਤੋਂ ਦੀ ਲੰਘਦਾ ਮਲੂਮ ਹੋਇਆ ਇਸ ਦੇਸ ਦਾ ਚੰਦਰਾ ਪਾਣੀ ਚੰਦਰੀ ਜਿਹੀ ਇਹ ਥਾਂ ਛਾਵੇਂ ਬੈ ਕੇ ਕੱਤਣ ਲੱਗੀ ਮੇਰੀ ਚੁੰਡੀ ਲੈ ਗਿਆ ਕਾਂ ਕਾਂਵਾ ਕਾਂ ਚੁੰਡੀ ਤੇਜਾ ਲੈ ਕੇ ਰੱਬ ਦਾ ਨਾਮ ਚੁੰਡੀ ਤੇਰੀ ਤਾਂ ਦੇਉ ਹੀਰੇ ਜੇ ਦੱਸੇ ਮਾਹੀ ਦਾ ਨਾਮ ਜਿਹੜਾ ਮੇਰੇ ਦਿਲ ਦਾ ਵਾਲੀ ਰਾਂਝਾ ਉਹਦਾ ਨਾਮ ਚੁੰਡੀ ਦੇ ਜਾਵੇ ਮੈਂ ਬੁਲਬੁਲ ਤੁਕਾਂ ਇਹ ਗੀਤੀ ਖੇਲੀ ਧਾਰਨਾ ਦੀ ਤੁਕ ਉੱਤੇ ਵੀ ਕੁੜੀਆਂ ਨੇ ਦੋਰਾ ਤਾਲ ਦੇ ਕੇ ਰੌਣਕ ਬੰਨੀ ਤੇ ਤਿਰੰਜਨ ਕੋਲ ਬੈਠੀ ਗਲੋਟੇ ਅਟੇਰ ਦੀ ਸਾਡੀ ਸਿਆਣੀ ਗਵਾਂਢ ਨੇ ਕੁੜੀਆਂ ਨੂੰ ਵੰਗਾਰਦਿਆ ਕਿਹਾ ਫੇਰ ਆਖੂਗੀਆਂ ਇਸ ਤੋਂ ਵੀ ਕੋਲ ਬੈਠੀ ਤਾਂ ਰਹਿ ਨਹੀਂ ਹੁੰਦਾ ਉਹ ਗੀਤ ਵਿਖਾਉ ਜਿਹੜੇ ਵਿੱਚ ਚਰਕੇ ਤੇ ਤਿਰੰਜਨ ਨੂੰ ਸਰਦਾਰ ਕਿਹਾ ਗਿਆ ਹੈ ਉਹ ਗੀਤ ਤਾਂ ਭਾਈ ਕੁੱਕਰੋਂ ਨੂੰ ਆਉਂਦਾ ਇੱਕ ਕੁੜੀ ਨੇ ਜਵਾਬ ਦਿੱਤਾ ਚੰਗਾ ਫੇਰ ਉਹ ਕਾ ਕੇ ਸੁਣਾਏ ਬੁੜੀ ਨੇ ਪੂਰਾ ਵਾਰਾ ਸਾਰਾ ਲੈਣ ਲਈ ਕਿਹਾ ਇਹ ਤਾਂ ਬੁੜੀਆਂ ਦੇ ਗੀਤ ਹੈ ਅਸੀਂ ਤਾਂ ਕੁੜੀਆਂ ਮੰਨੀਆਂ ਕਾਹਨੂੰਗਾ ਇਹ ਕੁੜੀਆਂ ਨੇ ਬੁੜੀ ਦੇ ਹੁਣੇ-ਹੁਣੇ ਕਹੇ ਵਾਕਾਂ ਦਾ ਲਾਭ ਉਠਾਉਂਦਿਆਂ ਕਿਹਾ ਨਾ ਕੁੜੇ ਇਹੋ ਨਾ ਆਪਾਂ ਦੋਵੇਂ ਜੜੀਆਂ ਹੀ ਕਾਉਂਦੀਆਂ ਹਾਂ ਇਹ ਕਹਿ ਕੇ ਦੋਵੇਂ ਬੁੜੀਆਂ ਨੇ ਮਿਲਵੇਂ ਸੁਰ ਕੱਢ ਕੇ ਲੰਮੀ ਏਕ ਵਿੱਚ ਇਸ ਗੀਤ ਦਾ ਰਸ ਭਿੰਨਾ ਆਲਾਪ ਆਰੰਭ ਕਰ ਦਿੱਤਾ ਚਰਖਾ ਤਾਂ ਮੇਰਾ ਤ੍ਰਿੰਜਣਾ ਦਾ ਸਰਦਾਰ ਨੀ ਮਾਈ ਜਿਨੇ ਤਾਂ ਬੀੜੇ ਆਣੀ ਚਰਖਾ ਮੇਰਾ ਉਹ ਤੋਂ ਜਾਮਾ ਬਲਹਾਰ ਨੀ ਮਾਈ ਚਾਚੀ ਨੇ ਬੰਨੀਆਂ ਚਰਮਖਾਂ ਵੱਡੀ ਭਾਬੀ ਨੇ ਦਿੱਤਾ ਤੱਕਲਾ ਸਵਾਰ ਨਿਮਾਈ ਤਰਖਾਣਾ ਨਹੀਂ ਘੜਿਆ ਸੀ ਚਰਖਾ ਮੇਰਾ ਤ੍ਰਿੰਜਣਾ ਦਾ ਸਰਦਾਰ ਨੇ ਮਾਈ ਚਾਚੀ ਨੇ ਸਿੱਤੀਆਂ ਗੁੱਡੀਆਂ ਸੁਨਿਆਰੀ ਨੇ ਘੜਿਆ ਸੀ ਹਾਰ ਕੌਣ ਖਿਲੇਗੀ ਕੁੱਡੀਆਂ ਮੇਰਾ ਕੌਣ ਪੈਨੇਗੀ ਹਾਰ ਕੌਣ ਕੱਤੂ ਮੇਰਾ ਚਰਖਾ ਨਹੀਂ ਮਾਈ ਤ੍ਰਿੰਜਣਾ ਦਾ ਸਰਦਾਰ ਭਤੀਜੀਆਂ ਖੇਲਣ ਗੁੱਡੀਆਂ ਮੇਰੀ ਭੂਆ ਪੈਨੇਗੀ ਹਾਰ ਪਾ ਬੋ ਕਤੇ ਕੀ ਚਰਚਾ ਮੇਰਾ ਇਹ ਤਿਰਿੰਜਣਾ ਦਾ ਸਰਦਾਰ ਨਿਮਾਈ ਨੀਕ ਗੀਤ ਹੋਰ ਵੀ ਤਾਂ ਗਾਉਂਦੀਆਂ ਹੁੰਦੀਆਂ ਨੇ ਜਿਦੇ ਵਿੱਚ ਚੋਪ ਦੇ ਬੋਲ ਵੀ ਆਉਂਦੇ ਨੇ ਇੱਕ ਕੁੜੀ ਨੇ ਨਵੇਂ ਗੀਤ ਦੀ ਯਾਦ ਦਿਲਾਉਂਦੀਆਂ ਕਿਹਾ ਸੁਣਾ ਬੀਬੀ ਰਾਣੀ ਬੜੀ ਸਿਆਣੀ ਹੈ ਮੇਰੇ ਕਹਿਣ ਦੀ ਧੀਰ ਸੀ ਇੱਕ ਵਾਰ ਤਾਂ ਕੁੜੀ ਲਾਜਵੰਤੀ ਵਾਂਗ ਕੁਮਲਾ ਗਈ ਪਾਈ ਬਹੁਤਾ ਇਉਂ ਨਾ ਕਹੋ ਮੈਨੂੰ ਸੰਗ ਲੱਗਦੀ ਹੈ ਜਦੋਂ ਮੇਰਾ ਮਨ ਮੰਨੇ ਮੈਂ ਆਪੇ ਸੁਣਾ ਦੂੰ ਥੋੜੀ ਜੀ ਚੁੱਪ ਪਿੱਛੋਂ ਉਸ ਕੁੜੀ ਨੇ ਗੀਤ ਦੀ ਸੁਰ ਹੌਲੀ-ਹੌਲੀ ਉੱਚੀ ਕਰ ਦਿੱਤੀ ਛੱਜ ਪਰ ਪੌਨੀਆਂ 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 ਨੌ ਤੇ 20 ਕੱਤਣ ਵਾਲੀਆਂ ਭਾਬੀਆਂ ਮੈਂ ਪਰਦੇਸਣ ਧੀ ਦੂਰੋਂ ਆਈ ਸੀ ਚੱਲ ਕੇ ਮੈਂ ਦਰ ਵਿੱਚ ਰਹੀ ਕੋ ਲੋ ਭਾਬੀਆਂ ਸੁੱਖ ਨਾ ਪੁੱਛਿਆ ਵੀਰਾਂ ਨਾ ਪੁੱਛੀ ਗੱਲ ਗੀਤਾ ਕੁੜੀ ਬਲਾ ਸੋਹਣਾ ਸੀ ਤੂੰ ਕਿੱਥੇ ਗੋਦੜੀ ਵਿੱਚ ਲਾਲੁੱਕੀ ਬੈਠੀ ਸੀ ਹੁਣ ਹੋਰ ਵੀ ਸੁਣਾ ਤੇਰੇ ਨਾਨਕਿਆਂ ਮੰਨੀ ਗੀਤ ਹੋਰ ਗਾਉਂਦੀਆਂ ਹੋਣਗੀਆਂ ਇਕ ਕੁੜੀ ਨੇ ਚਰਖੇ ਦਾ ਹੱਤੜਾ ਹੱਲਦਿਆਂ ਗੀਤ ਗਾਇਕਾ ਨੂੰ ਭਰਮੀ ਪ੍ਰੇਰਣਾ ਦਿੱਤੀ ਮੈਨੂੰ ਤਾਂ ਐਵੇਂ ਇੱਕ ਦੋ ਹੀ ਆਉਂਦੇ ਨੇ ਡੁੱਬ ਜਾਣਾ ਚੇਤਾ ਕਿਹੜਾ ਸਾਰੀਆਂ ਗੱਲਾਂ ਯਾਦ ਰੱਖਦਾ ਹੈ ਜਿਹੜਾ ਆਉਂਦਾ ਹੈ ਸੁਣ ਲਵੋ ਫਲ ਪਰਛਾਈ ਚਰਖਾ ਡਾਇਆ ਛੱਲੀਆਂ ਲਾਈਆਂ ਚਾਰ ਨੀਨਣ ਦੇ ਇੰਝ ਬੋਲੇ ਜਿਵੇਂ ਬੋਲੇ ਸਰਕਾਰ ਟਲ ਪਰਛਾਈ ਚਰਖਾ ਡਾਇਆ ਪੁੱਠੀ ਸਿੱਧੀ ਤੰਦ ਨੀਨਣ ਦੇ ਐਉਂ ਬੋਲੇ ਜਿਉਂ ਬੋਲੇ ਖਾਨ ਸਮੰਦ ਤਾਲ ਪਰਛਾਈ ਚਰਖਾ ਡਾਇਆ ਚੱਲੀਆਂ ਕੱਤੀਆਂ ਚਾਰ ਨਿੰਨਣ ਦੇ ਇਉਂ ਬੋਲੇ ਜਿਵੇਂ ਵਰਿਆਂ ਦੀ ਬਿਮਾਰ ਕਈ ਨਣਦਾਂ ਤਾਂ ਭੈਣੇ ਬੜੀਆਂ ਸ਼ੈਤਾਨ ਹੁੰਦੀਆਂ ਹਨ ਅੱਗੇ ਤਾਂ ਨਣਦ ਪਰਛਾਈਆਂ ਦਾ ਝੋਟੇ ਵਾਲਾ ਖੂਰ ਹੁੰਦਾ ਸੀ ਤਾਂ ਹੀ ਚਰਖੇ ਦੇ ਗੀਤਾਂ ਵਿੱਚ ਨਣਦਾਂ ਦੀ ਛਿੱਦੀ ਪਤਲੀ ਕੀਤੀ ਗਈ ਹੈ ਉਹ ਘਰ ਨਹੀਂ ਵਸਣਾ ਜਿੱਥੇ ਨਣਦਾਂ ਦੀ ਸਰਦਾਰੀ ਜਿੱਥੇ ਨਣਦਾਂ ਦਾ ਵਾਸ ਚੱਲਦਾ ਹੈ ਉਹ ਕਿਹੜਾ ਘਟ ਗੁਜ਼ਾਰਦਿਆਂ ਨੇ ਨਣਦ ਪਰਛਾਈ ਦੇ ਗੀਤ ਦੋਵੇਂ ਪਾਸਿਓਂ ਹੀ ਮਿਲਦੇ ਹਨ ਕਾਠ ਘਾਟ ਚਰਕਿਆ ਵੇ ਕਾਠ ਘਾਟ ਗੁੱਡੀ ਤੋਰ ਕੇ ਨਾਣ ਨੂੰ ਪਰਜਾਈਆਂ ਪਾਈ ਲੁੱਡੀ ਕਾਠ ਘਾਟ ਚਰਕਿਆ ਵੇ ਰੱਖਾਂ ਤੇ ਨੁੜਾ ਫਿਰ ਛਮਾਹੀ ਆਣ ਕੇ ਧੀਆਂ ਦੇ ਹੀਰਾ ਜਿੱਥੇ ਪਰਜਾਈਆਂ ਦੀ ਚਲਦੀ ਹੈ ਉੱਥੇ ਵੀ ਘਟ ਨਹੀਂ ਕਰਦੀਆਂ ਲੱਗਦੇ ਦੇ ਨਿੱਤ ਕੰਨ ਪਰ ਪਰਕੇ ਭਰਾਵਾਂ ਨੂੰ ਭਰਾਵਾਂ ਨਾਲ ਉਲਟ ਕਰ ਦਿੰਦੀਆਂ ਹਨ ਕਦੇ ਮਾਰਕੁੱਟ ਵੀ ਕਰ ਬੈਠਦੀਆਂ ਹਨ ਇਹੋ ਜੀ ਹਨ ਨਣਾਣਾ ਦੀਆਂ ਸ਼ਿਕਾਇਤਾਂ ਲੋਕਵਾਕਾਂ ਵਿੱਚ ਪ੍ਰੇਰੀਆਂ ਹੋਈਆਂ ਹਨ ਜਿਹੜੀ ਤਾਂ ਤੇਰੀ ਭੈਣ ਵੀ ਸਾਡੀ ਨਣਦੇ ਵੀ ਸਾਨੂੰ ਬਹੁਤ ਸਤਾਵੇ ਦੱਬ ਕੇ ਦਿੰਦੀ ਕੱਤਣ ਨੂੰ ਸਾਥੋਂ ਨਿੱਕਾ ਕਤਾਵੇ ਅੱਜ ਕੱਲ ਤਾਂ ਭਾਈ ਨਣਦ ਭਾਬੀ ਦੀ ਕਿਤੇ ਬਹੁਤੀ ਲੜਾਈ ਨਹੀਂ ਸੁਣੀ ਉਹ ਜ਼ਮਾਨੇ ਬਦਲ ਕੇ ਹੁਣ ਤਾਂ ਜਦੋਂ ਕੋਈ ਨਵੇਂ ਗੀਤ ਜੋੜੇਗਾ ਨਣਦ ਪਰਚਾਈ ਦੇ ਪਿਆਰ ਦੇ ਭਾਵੇਂ ਹੋਣ ਇੱਕ ਇੱਕ ਕੁੜੀ ਨੇ ਨਣਦ ਪਰਚਾਈ ਦੇ ਰਿਸ਼ਤੇ ਵਿੱਚ ਹੋ ਰਹੇ ਸੁਧਾਰਾਂ ਬਾਰੇ ਦੱਸਿਆ ਲੋਕ ਗੀਤਾਂ ਦੇ ਪਾਰ ਖੂ ਆਕ ਦੇ ਗੀਤ ਪਹਾੜਾਂ ਦੇ ਆ ਵਟਿਆ ਵਾਂਗ ਲੋਕਾਂ ਦੀ ਜੀਵ ਤੇ ਖਸ ਖਸ ਕੇ ਕੋਲੇ ਹੋਏ ਹੁੰਦੇ ਹਨ ਇਹ ਗੱਲ ਗਲਤ ਹੋਵੇ ਜਾਂ درست ਪਰ ਜੋ ਸੋਚਤੇ ਲੈ ਲੰਮੀ ਦੇ ਗੀਤਾਂ ਵਿੱਚ ਗੀਤਾਂ ਦੇ ਗਾਣ ਵਿੱਚ ਹੈ ਇਸ ਬਾਰੇ ਕੂਲੇ ਹੋਣ ਦੀ ਗੱਲ ਮੰਨ ਲੈਣ ਵਿੱਚ ਉਕਾ ਹੀ ਸੰਦੇਹ ਨਹੀਂ ਕਿੰਨੇ ਹੀ ਕਰੋੜਾਂ ਕੋਮਲ ਬੁੱਲਾਂ ਤੇ ਜੀਵਾਂ ਦੀ ਕੋਮਲਤਾ ਇਨ੍ਹਾਂ ਗੀਤਾਂ ਦੀ ਲਹਿ ਨੂੰ ਪਾਲਿਸ਼ ਕਰ ਗਈ ਹੈ ਜੇ ਇਨ੍ਹਾਂ ਦੀ ਧੁਨਾ ਦੀ ਸੰਭਾਲ ਨਾ ਕੀਤੀ ਗਈ ਤਾਂ ਧਿਆਨ ਰੱਖਣ ਦੀ ਲੋੜ ਹੈ ਅਸੀਂ ਕਿਤਨੀਆਂ ਸਦੀਆਂ ਦੀਆਂ ਪੁਰਾਣੀਆਂ ਲੋਕ ਸੁਰਾਂ ਘਵਾ ਬੈਠਾਂਗੇ ਗਾਏ ਜਾ ਰਹੀ ਹੈ ਗੀਤ ਦੀ ਲੰਮੀ ਹੇਕ ਦੀ ਮੰਡਲਾਂ ਦੀ ਧੁਣੀ ਹਲਾ ਨਿੰਦੇ ਅਸਮਾਨ ਵਿੱਚ ਸੂਨ ਰੂਪ ਵਿੱਚ ਨਹੀਂ ਹੋਈ ਸੀ ਕਿ ਕੋਲ ਬੈਠੀ ਦੂਜੀ ਕਵਾਂਟਮ ਦੇ ਗਲੋਟਿਆਂ ਵਾਲਾ ਤੋੜ ਤਸਲੀ ਵਿੱਚ ਤਾਲ ਦੇਣ ਲੱਗ ਪਿਆ ਉਹ ਸਿਆਣੀ ਬੁੱਢੀ ਆਪਣੀਆਂ ਦੋਤੀਆਂ ਦੀ ਜਿਨ੍ਹਾਂ ਵਿੱਚੋਂ ਇੱਕ ਤਰਿੰਜਣ ਵਿੱਚ ਕੱਤ ਰਹੀ ਸੀ ਨਾਨੀ ਲੱਗਦੀ ਸੀ ਉਹ ਬੋਲੀ ਲੈ ਚੋਪ ਵਾਲੇ ਸੂਤ ਦਾ ਗੀਤ ਸੁਣੋ ਨੀ ਮੈਂ ਵੀ ਤੁਹਾਨੂੰ ਸੁਣਾਵਾਂ ਇਹ ਆਖਦਿਆਂ ਹੀ ਉਸਨੇ ਬਿਨਾਂ ਕਿਸੇ ਮਿੰਨਤ ਖਸ਼ਮਤ ਤੋਂ ਗੀਤ ਦੀ ਏਕ ਨਾਲ ਸਭਨਾਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ ਚਰਖਿਆਂ ਦੀ ਕੁਕਰ ਮੱਧਮ ਹੋ ਗਈ ਪੂਣੀਆਂ ਫੜਨ ਵਾਲੇ ਪੋਟਿਆਂ ਵਿੱਚ ਤੰਦ ਹੌਲੀ-ਹੌਲੀ ਲੰਮੇ ਹੋ ਗਏ ਲੰਮੀਆਂ-ਲੰਮੀਆਂ ਤੰਦਾਂ ਦੇ ਨਾਲ-ਨਾਲ ਇਸ ਗੀਤ ਦੀ ਗੂੰਜ ਨਾਲ ਹੱਥਾਂ-ਪੈਰਾਂ ਦੇ ਲੰਮੇ ਤਾਲ ਵੀ ਮਚਲਣ ਲੱਗ ਪਏ ਬਾਬਲ ਕਾਜ ਰਚਾਇਆ ਸਭ ਪਰਿਵਾਰ ਬੁਲਾਇਆ ਪਾਦੇ ਬੇਟਾ ਬੁਲਾਓ ਸਹਾ ਤੁਰਪ ਚਾਓ ਐਲੀ ਚਿੱਠੀ ਮੇਰੀ ਨਾਨਕੜੇ ਬਾਬਲ ਕਾਜ ਰਚਾਇਆ ਕੱਤਨੀ ਨਾਨਕੜੀਏ ਸੂਤ ਤਾਣਾ ਨਾਨੇ ਠੋਕ ਬਣਾਇਆ ਸਰਹੰਦ ਤੋਂ ਲਿਆਂਦੀ ਮਜੀਠਨੀ ਸੁਖਾ ਚੋਪ ਰੰਗਾਇਆ ਕੱਟਨੀ ਅੰਬੜੀਏ ਚੋਪ ਕੁੜੇਨੀ ਜਿਹੜਾ ਸੂਤ ਕਤਾਇਆ ਮੇਰੀ ਨਾਨੀ ਨੂੰ ਆਪਣੀ ਹੀ ਪੈ ਗਈ ਹੈ ਇਹ ਚਤਰ ਕੁੜੀ ਨੇ ਸ਼ਰਮਿੰਦਗੀ ਤੋਂ ਬਚਾਉਣ ਦਾ ਹੱਲ ਕੱਢ ਲਿਆ ਏ ਇਹ ਕਿਹੜੀ ਗੱਲ ਹੈ ਜੇ ਮੈਂ ਅਜ ਇੱਥੇ ਆਈ ਵੀ ਸੀ ਤਾਂ ਕਾ ਲਿਆ ਨਾਲੇ ਨਾਨਕ ਛੱਕਾ ਨਾਨੀਆਂ ਬਿਨਾ ਕੌਣ ਪੂਰਦਾ ਹੈ ਚਲੋ ਛੱਡੋ ਨੀ ਇਹ ਰੌਲਾ ਹੋਰ ਕੋਈ ਗੱਲ ਕਰੋ ਐਵੇਂ ਗੱਲੀ ਨਾ ਪੈ ਜਾਇਆ ਕਰੋ ਦੂਜੀ ਬੁੱਢੀ ਘਵਾਂਟ ਨੇ ਫਿਰ ਆਪਣੀ ਸਿਆਣੀ ਰਾਏ ਦਿੱਤੀ ਤਾਈ ਤੈਨੂੰ ਤਾਂ ਦੱਸ ਭਲਾ ਕਾਦੀ ਕਾਲੀ ਐ ਭੋਲਾ ਨੂੰ ਝੱਟ ਸੌਰੀ ਤੋਰ ਦਿਆਂ ਅਗਲਿਆਂ ਨੂੰ ਇੱਕ ਦੋ ਗੇੜੇ ਤਾਂ ਮਾਰ ਲੈਣ ਦਿਓ ਹੁਣ ਕੱਲੀ ਬੈਠੀ ਢੁਸਕਦੀ ਰਹਿੰਦੀ ਐ ਇਹੋ ਜੀਆਂ ਮਾਮਾ ਬਾਰੇ ਤਾਂ ਇਹ ਗੀਤ ਐ ਤ੍ਰਿੰਜਣਾ ਦੇ ਵਿੱਚ ਕਿਤਨ ਸਹੇਲੀਆਂ ਗੁੱਡੀਆਂ ਨਾਲ ਗੁੱਡੀਆਂ ਜੋੜ ਉਨਕੀ ਰੁੰਦੀ ਹੈ ਤਿਆਂ ਨੂੰ ਸੌਰੀ ਟੋਰ ਨਾ ਕਰਾਉਣੀ ਮਾੜੀਆਂ ਗੱਲਾਂ ਯਾਦ ਕਿਸੇ ਦੇ ਦੁੱਖ ਨੂੰ ਐਵੇਂ ਨਹੀਂ ਫਰੋਲੀਦਾ ਤਿਆਂ ਆਪਣੇ ਘਰ ਹੀ ਸੋਬਦੀਆਂ ਨੇ ਪਰ ਵੀ ਕੋਚਾ ਵੀ ਤਾਂ ਬੁਰਾ ਪਿਆ ਜਾਂਦੀਆਂ ਨੇ ਹੱਥ ਦੀ ਇਟੇਨ ਰੋਕੇ ਚੰਦੋ ਬੁੜੀ ਨੇ ਹਟਕੋਰਾ ਲੈਂਦਾ ਕਿਹਾ ਮੈਂ ਤਾਂ ਕਹਿੰਦੀਆਂ ਤਿਆਂ ਦਾ ਕਿਤੇ ਵੀ ਘਰ ਨਹੀਂ ਹੁੰਦਾ ਪੇਕੇ ਕਹਿੰਦੇ ਨੇ ਆਪਣੇ ਘਰ ਜਾਊਗੀ ਸਹੁਰੇ ਜਾਂਦੇ ਅੱਗੇ ਸੱਸ ਪੈ ਨਹੀਂ ਲੱਗਣ ਦਿੰਦੇ ਸੱਸ ਦੀ ਦੁਖਾਈ ਸਾਜ ਵਿਆਹੀ ਕ ਕੁੜੀ ਨੇ ਕਾਲੇ ਦਿਨੋ ਹਾਰ ਸੱਸਾਂ ਦੇ ਮਜ਼ਬੂਨ ਵੱਲ ਮੋੜਦੇ ਆ ਕਿਹਾ ਸੱਸ ਬਾਰੀ ਕੁੜੀਆਂ ਦੀ ਸਭਾ ਮਾੜੀ ਜਿਹੀ 蒂ਲੀ ਲੱਗਣ ਨਾਲ ਸੁੱਕੇ ਬਰੂਦ ਵਾਂਗ ਪੜਕਦੀ ਹੈ ਅੱਗੇ ਸੱਸ ਬਗਿਆੜੀ ਟੱਕਰੀ ਮਾਪਿਆਂ ਨੇ ਰੱਖੀ लाਡਲੀ ਤੇਰੀ ਸੱਸ ਤਾਂ ਕੁੜੀ ਬੜੀ ਚੰਗੀ ਐ ਸੱਸ ਤਾਂ ਬੰਤੂ ਦੀ ਬਹਿਲ ਸੁਣਦੀ ਦੀ ਐ ਇਹਨੂੰ ਵੀ ਤਾਂ ਜਾਣ ਗਿਆ ਇਹਨੂੰ ਵੀ ਤਾਂ ਜਾਣ ਗਿਆ ਜੇ ਪਹਿਲੇ ਹੱਲੇ ਹੀ ਤੱਕਲੇ ਵਾਂਗ ਸਿੱਧੀ ਕਰ ਦਿੱਤੀ ਨਹੀਂ ਤਾਂ ਇਸੀ ਹੈਂਕੜ ਅਸੀਂ ਕਦੇ ਨਹੀਂ ਮੰਨਣੀ ਇਕ ਕੁੜੀ ਨੇ ਕਿਹਾ ਸੱਸ ਸਾਰੀਆਂ ਇਹੋ ਜੀਆਂ ਹੁੰਦੀਆਂ ਨੇ ਜਿਵੇਂ ਕਹਿੰਦੇ ਨੇ ਮਿਰਕਾਂ ਵਿੱਚ ਕੋਈ ਕਮਚਾਲਾ ਨਹੀਂ ਹੁੰਦਾ ਅਖੇ ਠੂਆਂ ਨੂੰ ਕਿਸੇ ਨੇ ਪੁੱਛਿਆ ਤੁਹਾਡੇ ਵਿੱਚੋਂ ਕਿਹੜਾ ਵੱਧ ਜ਼ਹਿਰੀਲਾ ਹੈ ਉਹ ਕਹਿੰਦੇ ਕਿਸੇ ਦੀ ਪੂੰਛ ਨੂੰ ਹੱਥ ਲਾ ਕੇ ਵੇਖੋ ਸੱਸਾਂ ਬਾਰੇ ਇਸ ਤਰ੍ਹਾਂ ਦੀ ਚਰਚਾ ਛੀੜੀ ਦੇਖ ਕੇ ਮੈਨੂੰ ਵੀ ਇਸ ਮਸਬੂਨ ਬਾਰੇ ਗੱਲ ਚਲਾਉਣ ਦੀ ਫੁਰਾਈ ਸੱਸਾਂ ਬਾਰੇ ਬੋਲੀਆਂ ਤਾਂ ਫਿਰ ਤੁਹਾਨੂੰ ਬਹੁਤ ਆਉਂਦੀਆਂ ਹੋਣਗੀਆਂ ਕੁੜੀਆਂ ਸੱਸਾਂ ਬਾਰੇ ਵੀ ਰਾਵਾਂ ਰੱਖਦੀਆਂ ਹਨ ਕੁਝ ਹੋ ਵੀ ਸੁਣਾਓ ਪਿੱਤੋਂ ਨੂੰ ਭਈ ਬਾਲੀਆਂ ਆਉਂਦੀਆਂ ਨੇ ਤੈਨੂੰ ਕਿਹੜਾ ਘਟ ਆਉਂਦੀਆਂ ਨੇ ਤੂੰ ਕਿਉਂ ਨਹੀਂ ਕਹੋਂਦੀ ਲੈ ਜਿਹੜੀ ਮੈਨੂੰ ਆਉਂਦੀ ਏ ਮੈਂ ਗਾ ਦਿੰਦੀ ਹਾਂ ਫੇਰ ਵੀ ਆਪਣੀ ਵਾਰੀ ਚੁੱਪ ਨਾ ਕਰੀ ਬੰਤੋਂ ਨੇ ਭਾਨੋਂ ਨੂੰ ਪ੍ਰੇਰ ਦੇਆ ਕਿਹਾ ਕਿਉਂ ਚੁੱਪ ਕਿਉਂ ਕਰਨਾ ਲੈ ਪਹਿਲਾਂ ਮੇਥੋਂ ਸੁਣ ਲੈ ਜਿਹੜੀਆਂ ਯਾਦ ਹਨ ਮੇਰੇ ਸੱਚ ਦੇ ਚਮਕਦੇ ਵਾਲੇ ਬਾਪੂ ਮੈਨੂੰ ਸੰਗ ਲੱਗਦੀ ਉਹਨੇ ਆਪਣੇ ਸ਼ੌਂਕ ਨੂੰ ਪਾਏ ਤੈਨੂੰ ਕਦੀ ਸੰਗ ਕੁੜੀਏ ਤੈਨੂੰ ਕੁੜੇ ਕਾਹਤੋਂ ਸੰਗ ਲੱਗਦੀ ਏ ਭਈ ਚਮਕਣ ਸੰਘ ਤਾਂ ਉਹਦੋਂ ਲੱਗਦੀ ਹੁੰਦੀ ਹੈ ਜਦੋਂ ਨਵੀਂ ਵਿਆਹੀ ਦੂਜੀ ਸੱਸ ਘਰੇ ਆਵੇ। ਅੱਗੋਂ ਪਹਿਲਾ ਇੱਕ ਨੂੰ ਵਰਿਆਂ ਤੋਂ ਵਸਰੀ ਹੀ ਹੋਵੇ। ਨਾ ਭਾਈ ਇਹੋ ਵੇਲੇ ਉਹ ਚੁੱਪ ਕਰਨਾ ਔਖਾ ਹੁੰਦਾ ਹੈ। ਮੇਰੀ ਸੱਸ ਮੁਕਲਾਵੇ ਆਈ, ਬਾਪੂ ਮੈਨੂੰ ਸੰਗ ਲੱਗਦੀ। ਮੱਥਾ ਟੇਕ ਕੇ ਗੱਡੀ ਚੋਂ ਲਾ ਲੈਂ ਤੇਨੂੰ ਕਦੀ ਸੰਗ ਕੁੜੀਏ। ਬਾਪੂ ਵੀ ਜਏ ਖਾਣੇ ਦਾ ਕੋਈ ਸ਼ੌਂਕੀ ਬੰਦਾ ਹੀ ਹੋਣਾ। ਬਈ ਚਲੋ ਨਵੀਂ ਕੁੜਮਣੀ ਨਾਲ ਹੱਸਾਂ ਖੇਡਾਂਗਾ। ਨਹੀਂ ਤਾਂ ਧੀਆ ਨੂੰ ਅਗਲੇ ਪਹਿਲਾਂ ਹੀ ਸੱਸੋਂ ਬਾਰਾ ਘਰ ਲੱਭਦੇ ਹਨ। ਕੁੜੀਆਂ ਨੇ ਆਪਣੀ ਲੋਚਨਾ ਕਰਦਿਆਂ ਕਿਹਾ, ਇਹੋ ਜੀ ਹਾਂ ਦੇਹਾ ਜੂ ਤੇ ਹਾਜੂ ਥਾਵਾਂ ਤੇ ਸੱਸਾਂ ਬਥੇਰੇ ਹਾਲ ਕਰਦੀਆਂ ਨੇ ਜੇ ਕਿਦਰੇ ਬੁੜੇ ਨਾਲ ਵੈਈਆਂ ਜਾਣ ਫੇਰ ਤਾਂ ਨਿਹੋਰੇ ਭਰੇ ਗੀਤਾਂ ਦੀ ਸਾਰੇ ਦੀ ਸਾਰੀ ਪਟਾਰੀ ਖੁੱਲ ਜਾਂਦੀ ਹੈ ਤਾਂ ਹੀ ਤਾਂ ਸੱਸਾਂ ਤੇ ਕੁੜੀਆਂ ਦੇ ਟੋਟਕੇ ਜੋੜੇ ਹੋਏ ਹਨ ਸੁਨਿਆਰਿਆਂ ਵੀ ਮੇਰੀ ਨੱਥ ਘੜਦੇ ਉਤੋਂ ਦਾ ਪਾ ਦੇ ਮੂਰਨੀਆਂ ਵੀ ਮੈਂ ਸੱਸ ਨੂੰ ਕਲਾਵੇ ਟੂਰਨੀਆਂ ਮੇਰੀ ਸੱਸ ਨੇ ਬਾਣੀਆਂ ਕੀਤਾ ਭਾਂਡੇ-ਭਾਂਡੇ ਪਈਆਂ ਰੋੜੀਆਂ ਮੂਰੇ ਬਾਣੀਆਂ ਮਗਰ ਸੱਸ ਮੇਰੀ ਚਮਾ-ਚਮ ਚੜੇ ਪੌੜੀਆਂ ਤੇਰੀ ਮਾਂ ਨੇ ਬਾਣੀਆਂ ਕੀਤਾ ਆਪਾਂ ਦੋਵੇਂ ਖੰਡ ਫਕੀਏ ਇੱਕ ਪੁੱਤ ਜੰਮ ਸਸੀ ਨਹੀਂ ਮੈਂ ਲੋੱਡਾ ਦਿਓਰ ਖਿਲਾਵਾ ਤੀਆਂ ਗੋਰੀਆਂ ਪੁੱਤਾਂ ਦੇ ਰੰਗ ਕਾਲੇ ਕਿੱਥੋਂ ਲਈ ਆਈ ਬੀ ਸਸੀ ਮੇਰੀ ਸੱਸ ਨੇ ਚੰਗਿਆੜਾ ਪੁੱਤ ਜੰਮਿਆ ਨਾ ਧਰਿਆ ਅੱਗ ਮੱਚਣਾ ਮੇਰੀ ਸੱਸ ਨੇ ਕਲੈਣਾ ਪੁੱਤ ਜੰਮਿਆ ਸੇਵੀਆਂ ਦੀ ਪਿੱਛੇ ਮੰਗਦਾ ਇਹ ਜਹੀਆਂ ਅੜਬ ਸੱਸਾਂ ਆ ਜੇ ਮੱਕੀ ਦੇ ਟੁੱਕ ਦਾ ਖੰਨਾ ਟੁਕੜਾ ਖਿੱਚ ਕੇ ਨੂੰਹ ਦੇ ਮਾਰ ਕੇ ਬਾਹ ਪਾਨ ਦੇਣ ਤਾਂ ਕੀ ਲੋਕਾਰ ਗੱਲ ਹੈ ਮੇਰੇ ਸਾਸਰੇ ਮੱਕੀ ਟੁਕ ਮਾਰਿਆ ਡੋਲੇ ਕੋਲੋਂ ਬਾਹ ਬੰਨਦੀ ਕਿਉਂ ਨਹੀਂ ਬੋਲਾਂ ਕੋਈ ਸੱਚੀ ਗੱਲ ਵੀ ਐ ਕਿ ਉਈਂ ਵਿਚਾਰੀ ਸੱਸ ਦਾ ਗੁੱਡਾ ਬੰਨੀ ਫਿਰਦੀ ਐ ਮੇਥੋਂ ਕੀ ਪੁੱਛ ਰੀਆਂ ਹੋ ਇਹ ਤਾਂ ਜਿਹੜਾ ਕੁੜੀਆਂ ਨਾਲ ਵਿਹਾਰ ਹੁੰਦਾ ਹੈ ਗੀਤਾਂ ਵਿੱਚ ਪੂਰਾ ਕਰ ਲੈਂਦੀਆਂ ਨੇ ਪਿੱਤੂ ਨੇ ਚਰਖੇ ਦੇ hathade ਨੂੰ ਜ਼ੋਰ ਨਾਲ ਘੁਮਾ ਕੇ ਨਿੱਕਾ ਤੰਦ ਕੱਢਦਿਆਂ ਕਿਹਾ ਲੈ ਹੁਣ ਤੂੰ ਵੀ ਸੁਣਾ ਜਿਹੜਾ ਮੈਨੂੰ ਆਉਂਦਾ ਮੇਥੋਂ ਸੁਣ ਲਵੋ ਆਕੇ ਪੋੜਾ ਜਿਹਾ ਮੂੰਹ ਕਰਕੇ ਕੁੜੀ ਨੇ ਗਿੱਤਾਂ ਦੀ ਛੇਬਰ ਲਾਈ ਕਿ ਸਾਰਾ ਤਿਰਿੰਜਣ ਹਾਸਿਆਂ ਦੀ ਗੂੰਜ ਨਾਲ ਛਣਕ ਉੱਠਿਆ ਸੱਸ ਦੇ 50 ਕੁੜੀਆਂ ਮੱਥਾ ਟੇਕਦੀ ਨੂੰ 12 ਵਜੇ ਜਾਂਦੇ ਸੱਸ ਨੇ ਸੰਦੂਕ ਜੰਮਿਆ ਹੁਣ ਦੇਊਗੀ ਟੀਆਂ ਦੇ ਮੁਕਲਾਵੇ ਅਸੀਂ ਸੱਸ ਦਾ ਸੰਦੂਕ ਬਣਾਉਣਾ ਜੀਤੀ ਜੀਤੀ ਵੱਧ ਕੀ ਕਰੇ ਗੱਡਾ ਭਰਿਆ ਨੰਦਨ ਭਾਬ ਲੰਡਨ ਨੂੰ ਜਾਵੇ ਸੱਸੀਆਂ ਕਪੱਤੀਆਂ ਦਾ ਜਿਵੇਂ ਜਾਣਦੀ ਸੱਸਾਂ ਦੀ ਮੰਡੀ ਲੱਗਦੀ ਸੱਸ ਨੂੰ ਬੜੇ ਵਿਚਾਰਦੀ ਸੱਸ ਰਾਮ ਗਊ ਛੱਡ ਦੇਣੀ ਗਲ ਵਿੱਚ ਪਾ ਕੇ ਖੰਮਣੀ ਹੈ ਨੀ ਜਵਾਨੀ ਉਜਾਣੀ ਹੈ ਭੇਲੇ ਤੈਂ ਤਾਂ ਸੱਸਾਂ ਦਾ ਉਈ ਨਚੋੜ ਕੱਢ ਦਿੱਤਾ ਕਿਤੇ ਸਾਰੀਆਂ ਸੱਸਾਂ ਇਹੋ ਜੀਆਂ ਥੋੜੀਆਂ ਹੁੰਦੀਆਂ ਨੇ ਤੇਰੀ ਮਾਂ ਨੇ ਵੀ ਤਾਂ ਕਿਸੇ ਦੀ ਸੱਸ ਬਣਨਾ ਹੈ ਨਾਲੇ ਜਦੋਂ ਦਿਨ ਆਏ ਤੂੰ ਨਾ ਬਣੀ ਮੈਂ ਕਿਤੇ ਕਹਿੰਦੀ ਐ ਮੇਰੀ ਮਾਂ ਕਿਸੇ ਦੀ ਸੱਸ ਨਾ ਬਣੇ ਮੇਰੇ ਨਾਲ ਜਿਹੋ ਜਹੀ ਅਗਲੀ ਵਾਰ ਤੂੰ ਉਹ ਜਿਹਾ ਕਹਾ ਲੂ ਛੱਡੋ ਨੀ ਗੱਲਾਂ ਪਿੱਤੋ ਤੋਂ ਸੁਣਨ ਦਿਓ ਹੁਣ ਦੋ ਚੌਂਦੀਆਂ ਚੌਂਦੀਆਂ ਸੱਸ ਸੰਦੂਕ ਦੇ ਓਹਲੇ ਕੁੱਟਣ ਵਾਲੀ ਬੋਲੀ ਦੱਸ ਨੀ ਪਿੱਤੋ ਕਿਵੇਂ ਪਾਉਂਦੀ ਐ ਕਿਉਂ ਤਾਂ ਸੱਸ ਕੁੱਟਣੀ ਐ ਲੈ ਤਾਂ ਕਰ ਲੈ ਯਾਦ ਬਾਪੂ ਨਿੰਮ ਦਾ ਕਰਾ ਦੇ ਘੋਟਣਾ ਸੱਸ ਓਹਲੇ ਮੈਂ ਸੰਦੂਕ ਦੇ ਕੁੱਟਣੀ ਮੇਰੇ ਸੋٹے ਨੂੰ ਲਵਾ ਦੇ ਕੋ ਗੁਰੂ ਸੱਸ ਮੁਸਟੰਡਣੀ ਕੁੱਟਣੀ ਕਿਕਰਾਂ ਵੀ ਲੰਘ ਗਈਆਂ ਕਿਕਰਾਂ ਵੀ ਲੰਘ ਆਈ ਬੇਰੀਆਂ ਵੀ ਲੰਘ ਆਈ ਲੰਘਣਾ ਰਹਿ ਗਿਆ ਤੂਤ ਜੇ ਮੇਰੀ ਸੱਸ ਮਰ ਜਾਏ ਦੂਰੋ ਮਾਰਾਂ ਕੋਕ ਪਟਮੇਲੀ ਪੈਣੀਏ ਹਾਲ ਸੱਸ ਦਾ ਤਾਂ ਕੀ ਦੇਖਿਆ ਏ ਕੱਟ ਲੈਣ ਦੇ ਚਾਰ ਦਿਨ ਵਿਚਾਰੀ ਨੂੰ ਨਾਲੇ ਚੰਗੀਆਂ ਸੱਸਾਂ ਦੇ ਫਾਇਦੇ ਵੀ ਬੜੇ ਹੁੰਦੇ ਨੇ ਨੂੰਹਾਂ ਨੂੰ ਨਾ ਫਿਕਰ ਨਾ ਫਾਕਾ ਸਾਰੀ ਕਬੀਲਦਾਰੀ ਆਪੇ ਚਲਾਉਂਦੀਆਂ ਨੇ ਕੋਲ ਬੈਠੀ ਬਲੋਟੇ ਟੇਰ ਦੀ ਬੁੱਢੀ ਨੇ ਸੱਸਾਂ ਦੇ ਹੱਕ ਵਿੱਚ ਹਾ ਦਾ ਨਾਰਾ ਮਾਰਿਆ ਮੈਂ ਕਿਤੇ ਆਪਦੀ ਸੱਸ ਨੂੰ ਕਹਿੰਦੀ ਆ ਉਹ ਤਾਂ ਮੈਨੂੰ ਦੇਖ ਦੇਖ ਜੀਉਂਦੀ ਐ ਇਹ ਤਾਂ ਉਹਨਾਂ ਦੀਆਂ ਗੱਲਾਂ ਨਹੀਂ ਜਿਹੜੀਆਂ ਜਾਇ ਖਾਣੀਆਂ ਅਗਲੀਆਂ ਨੋਹਾਂ ਨੂੰ ਦੇਖ ਹੀ ਦੇ ਜਿਹੜੀਆਂ ਅਗਲੀਆਂ ਨੋਹਾਂ ਨੂੰ ਦੇਖ ਹੀ ਨਹੀਂ ਹੰਗਦੀਆਂ ਕਈ ਕੁਪੱਤੀਆਂ ਤਾਂ ਸਾਰਾ ਦਿਨ ਬਾਂਦਰੀ ਵਾਂਗ ਟਪਾਉਂਦੀਆਂ ਰਹਿੰਦੀਆਂ ਨੇ ਕੁੜੀਆਂ ਨੇ ਪੋਜੀਸ਼ਨ ਸਾਫ਼ ਕੀਤੀ ਇਹਦੀ ਸੱਸ ਤਾਂ ਰੋਜ਼ ਪੁੱਛਦੀ ਐ ਮੇਰੀ ਸਿਉਣੀ ਵਰਗੀ ਧੀ ਤੇਰਾ ਵੀਰ ਕਦੋਂ ਆਊਗਾ ਮਜਾ ਲੇ ਮੱਥੇ ਵੱਟ ਪਾਏ ਜਿੰਨਾ ਬਾਰੇ ਮਾੜੀਆਂ ਗੱਲਾਂ ਜੋੜੀਆਂ ਹੋਈਆਂ ਨੇ ਉਹ ਸੱਸਾਂ ਹੋਰ ਹੁੰਦੀਆਂ ਨੇ ਦੂਜੀ ਕੁੜੀ ਨੇ ਗਵਾਹੀ ਪਾ ਕੇ ਗੱਲ ਪੱਕੀ ਕੀਤੀ ਇਸਨੇ ਪਤਾ ਨਹੀਂ ਭੈਣੇ ਜਾਂਦੀ ਨਹੀਂ ਸੱਸ ਦੇ ਸਿਰ ਵਿੱਚ ਕਲੀ ਪਾ ਲਿਆ ਦੇਖੋ ਕਿਵੇਂ ਸੱਸ ਦੇ ਗੁਣ ਗਾਉਂਦੀ ਐ ਜਿਹੜੀਆਂ ਅਗਲੀਆਂ ਦੇ ਵੀਰਾਂ ਨੂੰ ਦੇਖਣੀ ਸੁਖਾਉਂਦੀਆਂ ਉਹਨਾਂ ਨੇ ਕਿਵੇਂ ਕੋਈ ਭੁੱਲ ਸਕਦਾ ਹੈ ਇੱਕ ਜਣੀ ਨੇ ਆਪਣੇ ਭਰਾ ਨਾਲ ਕਿਤੇ ਬੁਰੇ ਵਰਤੋਂ ਤੋਂ ਦੁਖੀ ਹੋਈ ਹੋਣ ਕਰਕੇ ਨਵੀਂ ਪੂਣੀ ਵੀ ਲਾ ਲਈ ਤੇ ਸੱਸ ਦੇ ਟੱਪਿਆਂ ਵਿੱਚੋਂ ਕੁਝ ਹੋਰ ਨਵੇਂ ਟੱਪੇ ਵੀ ਛੋਲੇ ਸੱਸ ਤੇਰੀ ਮਾਂ ਮਰ ਜੇ ਮੇਰੇ ਵੀਰ ਨੂੰ ਸੁਕੀ ਖੰਡ ਪਾਈ ਸੱਸ ਉਸ ਚੰਦਰੀ ਦੇ ਰੁਦਣਾ ਸੁਣਾਵਾ ਕੋਲੇ ਹੋ ਕੇ ਬੈਚਾ ਵੀਰਨਾ ਜਦ ਵੀਰ ਪਰੌਣਾ ਆਇਆ ਹੱਟੀਆਂ ਦੀ ਖੰਡ ਮੁੱਕ ਗਈ ਜਦ ਸੱਸ ਦਾ ਭਤੀਜਾ ਆਇਆ ਖੰਡ ਦੀਆਂ ਆਈਆਂ ਬੋਰੀਆਂ ਖੱਟੀ ਲੱਸੀ ਤੇ ਮੱਕੀ ਦਾ ਦਲੀਆ ਓਲੇ ਬਹਿ ਕੇ ਖਾ ਲੈ ਵੀਰਨਾ ਅੱਡ ਹੋਊਂਗੀ ਪਕਾ ਦੂੰ ਦੁੱਪੜਾਂ ਖਾ ਲੈ ਵੀਰਾ ਚੁੱਪ ਕਰਕੇ ਚੂਲੀਆਂ ਅੱਗੇ ਪਾਉਂਦੀ ਢਾਈ ਚੂਲੀਆਂ ਜੇ ਖਾਣੀ ਨੇ ਛੰਨਾ ਭਰ ਪਾਇਆ ਦੇਖੋ ਭਾਈ ਜੇ ਵੀਰ ਦੇ ਗੀਤ ਗਾਉਣੇ ਨੇ ਤਾਂ ਇਹ ਸੱਸਾਂ ਨੂੰ ਮਿਕੋ ਉਹ ਫਿਰ ਸਿੱਧੇ ਵੀਰਾਂ ਦੇ ਗੀਤ ਹੀ ਗਾ ਲਓ ਨਾਲ ਦੇਖੀ ਜਾਓ ਕਿਹੜੀ ਦੂਜਿਆਂ ਨਾਲ ਵਾਦੀ ਹੈ ਇੱਕ ਖੋਰ ਕੁੜੀ ਨੇ ਸੰਜੀਤਾ ਜੀ ਹੱਸ ਝੋ ਪੇਸ਼ ਕੀਤਾ ਚਲੋ ਫਿਰ ਦੇਖੀ ਜਾਓ ਵੀਰ ਦੇ ਗੀਤ ਮੈਨੂੰ ਬਥੇਰੇ ਆਉਂਦੇ ਨੇ ਇੱਕ ਚੁੱਪਚੁਪਚੀ ਤੇ ਸੌਜੀ ਕੁੜੀ ਵੀ ਬੋਲ ਉੱਠੀ ਫੈਸਲਾ ਕਰਨ ਪਿੱਛੋਂ ਸਾਰੀਆਂ ਆਪੋਂ ਆਪਣੀਆਂ ਥਾਵਾਂ ਤੇ ਸੁਚੇਤ ਹੋ ਗਈ ਵੀਰ ਦੇ ਗੀਤਾਂ ਦੇ ਟਾਗਰੇ ਦੀ ਦੌੜ ਵਿੱਚ ਚਾਰਖਿਆਂ ਨੂੰ ਸਰਖਿਆਂ ਨੂੰ ਜ਼ੋਰ ਨਾਲ ਕੁਕਾਉਣ ਲੱਗ ਪਈਆਂ ਬਸ ਫੇਰ ਕੀ ਸੀ ਜਿੰਨੀਆਂ ਤੰਦਾ ਉਹਨੇ ਪਾਈਆਂ ਵੀਰ ਮੇਰੇ ਨੇ ਸੰਧਾਰੇ ਭੇਜੇ ਕਤਣੀ ਚਾਂਦੀ ਦੀ ਮੇਰਿਆ ਵੱਡਿਆ ਕਬੀਲਦਾਰ ਵੀਰਨਾ ਸਿੱਟਮਾ ਨਾ ਪਾਈ ਚਾਦਰਾਂ ਤੇ ਜੰਮ ਭੀ ਜਮਾਈ ਵਾਲਾ ਹੋ ਗਿਆ ਤਸਰੀ ਨਾ ਬੰਨ ਵੀਰਨਾ ਮੇਰਾ ਵੀਰ ਤਣੀਏ ਦਾ ਬੁੱਟਾ ਆਉਂਦੇ ਜਾਂਦੇ ਲੈਂਦੇ ਵਾਸ਼ਨਾ ਚੁੱਕੋ ਰੜਕੇ ਹੂੰਝ ਲੋ ਮੋਤੀ ਇੱਥੋਂ ਦੀ ਮੇਰਾ ਵੀਰ ਲੰਗਿਆ ਮੇਰੇ ਵੀਰ ਦੀ ਮੇਮ ਨੇ ਆਉਣਾ ਸੜਕਾਂ ਸਾਫ਼ ਕਰੋ ਠੰਡੀ ਸਰਦ ਕੋਠੜੀ ਖੋਲੋ ਅੱਜ ਮੇਰਾ ਵੀਰ ਆਊਗਾ ਵੀਰ ਵਿਆਹ ਲੈ ਵੀ ਜੰਗਲ ਦੀਆਂ ਜਾਈਆਂ ਖੱਟੇ ਮਿੱਠੇ ਪੌਣ ਕਗਰੇ ਤੈਨੂੰ ਨੱਤੀਆਂ ਬਹੂ ਨੂੰ ਫੁੱਲ ਪਾਵਾਂ ਵਿਆਹ ਕਰਵਾ ਲੈ ਵੀਰਨਾ ਤੇਰਾ ਸੋਨੇ ਦੇ ਜੰਜੀਰੀ ਵਾਲਾ ਕੁੜਤਾ ਕਿਹੜੇ ਕਿੱਲੇ ਟੰਗਾ ਵੀਰਨਾ ਮੇਰੇ ਵੀਰ ਦੇ ਜਲੇਬੀ ਜੂੜਾ ਖਾ ਲਿਆ ਨਸਰਾਨੀ ਤੇਰੀ ਹਰ ਵੇਲੇ ਬਦਨਾਮੀ ਨੰਗੇ ਜੂੜੇ ਵਾਲੀ ਵੀਰਨਾ ਵੀਰ ਆਇਆ ਨਾ ਸਕੂਲੋਂ ਛੁੱਟੀ ਲੈ ਕੇ ਫੁਲਕਿਆਂ ਦੀ ਤਹਿ ਸੁੱਕ ਗਈ ਹੱਥ ਛਾਤਰੀ ਸੂਏ ਦੀ ਆਈ ਪਟੜੀ ਔਰ ਵੀਰ ਮੇਰਾ ਕੁੜੀਓ ਕਾਲੀ ਦਾੰਦ ਤੇ ਗੰਡਾਸੀ ਮੇਰੇ ਵੀਰ ਦੀ ਨਦੀਆਂ ਪਾਰ ਦਿਸਦੀ ਜਿੱਥੇ ਲੱਗਦੀ ਬੱਦਲ ਵਾਂਗੂ ਗੱਜਦੀ ਕਾਲੀ ਦਾੰਗ ਮੇਰੇ ਵੀਰ ਦੀ ਦਾਰੂ ਪੀ ਕੇ ਬੇਗਾਨੇ ਪਿੰਡ ਚਾਈਏ ਕੁੜੀਆਂ ਨੇ ਕੇਸ ਪੱਟ ਤੇ ਕਾਲੀ ਘਟਵੇ ਬਨੇਰੇ ਕੋਲ ਮੁੜ ਗਈ ਵੀਰਾ ਕੁਝ ਪੁੰਨ ਕਰਦੇ ਸਣੇ ਬਲਦ ਕੱਡਾ ਪੁੰਨ ਕੀਤਾ ਮੇਰੇ ਧਰਮੀ ਨੇ یوں ਵੀਰਾਂ ਦੇ ਗੀਤ ਨੇ ਮੁੱਕਦੇ ਕੁੜੀਆਂ ਚਿੜੀਆਂ ਵਿਚਾਰੀਆਂ ਕੋਲ ਹੋਰ ਹੁੰਦਾ ਵੀ ਕੀ ਹੈ ਵੀਰਾਂ ਦਾ ਧਰਵਾਸਾ ਤੇ ਵੀਰਾਂ ਦਾ ਪ੍ਰਵਾਸਾ ਇੱਕ ਪੁਰਾਣਾ ਗੀਤ ਮੈਨੂੰ ਵੀ ਯਾਦ ਆ ਗਿਆ ਮੇਰੀ ਮਾਂ ਤੋਂ ਜਿਹੜੀ ਆਪਣੇ ਬਚਪਨ ਸਮੇਂ ਆਪਣੇ ਆਪ ਨੂੰ ਚੰਗੀ ਗੀਤ ਗਾਇਕਾ ਦੱਸਿਆ ਕਰਦੀ ਸੀ ਆਪਣਾ ਡੁੱਲਦਾ ਮਨ ਸੰਭਾਲਿਆ ਨਾ ਗਿਆ ਲੈ ਜਗੀਂਦਰ ਕੁਰੇ ਤੂੰ ਲੱਗ ਮੇਰੇ ਨਾਲ ਕੈ ਕਿ ਉਸਨੇ ਪੈਠਵੀ ਲੈ ਵਿੱਚ ਦਿੱਲੀ ਦੀ ਲੁੱਟ ਵਾਲਾ ਇਤਿਹਾਸਕ ਗੀਤ ਆਰੰਭ ਕਰ ਦਿੱਤਾ ਕੱਤ ਦੀ ਕੱਤ ਦੀ ਭੈਣਾ ਨਹੀਂ ਮੇਰੀ ਪੂਣੀ ਹੱਲੀ ਮੈਨੂੰ ਦਿਓ ਵਧਾਈਆਂ ਨਹੀਂ ਮਾਹੀ ਨੇ ਦਿੱਲੀ ਮੱਲੀ ਕੱਤ ਦੀ ਕੱਤ ਦੀ ਭੈਣਾ ਨਹੀਂ ਮੇਰੀ ਪੂਣੀ ਛੁੱਟੀ ਮੈਨੂੰ ਦਿਓ ਵਧਾਈਆਂ ਨਹੀਂ ਸੋਹਣੇ ਨੇ ਦਿੱਲੀ ਲੁੱਟੀ ਕੱਤ ਦੀ ਕੱਤ ਦੀ ਭੈਣਾ ਨਹੀਂ ਮੇਰਾ ਫੁੱਲਿਆ ਮੈਨੂੰ ਦਿਓ ਵਧਾਈਆਂ ਨਹੀਂ ਜਾਨੀ ਅਟਕੋਂ ਚੱਲਿਆ ਗੀਤ ਦੀ ਤੁਨ ਮੱਧਮ ਹੁੰਦੀ ਹੁੰਦੀ ਅਲੋਪ ਹੋ ਗਈ ਜਿਵੇਂ ਹਰ ਪੁੱਤ ਆਪਣੀ ਮਾਂ ਦੀਆਂ ਲੋਰੀਆਂ ਵਿੱਚ ਆਪਣਾ ਆਪਾ ਭੁੱਲ ਕੇ ਸੌ ਜਾਂਦਾ ਹੈ ਮੇਰਾ ਵੀ ਉਹ ਹਾਲ ਹੋਇਆ ਇਸ ਪਿੱਛੋਂ ਕੁੜੀਆਂ ਨੇ ਕਿਹੜੇ-ਕਿਹੜੇ ਗੀਤ ਗਾਏ ਕਿਹੋ ਜੀਆਂ ਬਾਤਾਂ ਦੇ ਪੁਝਾਰਤਾ ਪਾ ਕੇ ਜਗਰਾਤਾ ਕੱਟਿਆ ਕਿਵੇਂ ਛੋਪ ਕੱਟਿਆ ਜੇ ਨੀਂਦ ਨਾ ਆਉਂਦੀ ਤਾਂ ਮੈਂ ਤੁਹਾਨੂੰ ਉਹਨਾਂ ਵਿੱਚੋਂ ਵੀ ਕੁਝ ਦੱਸ ਦਿੰਦਾ ਧੰਨਵਾਦ